जस्ट टीवी देख रहे हो तुसीं, मैं केपी सिंह, तुहाडा स्वागत करता हाँ। सर्जिकल स्ट्राइक का नाम दिता गया सीगा इस तो पहला, जो एक स्ट्राइक की गई सी उस सर्जिकल स्ट्राइक तो बाद एयर स्ट्राइक का नाम दिता गया। तो सर्जिकल स्ट्राइक से जी सियासत हुई सी उस तो बाद एयर स्ट्राइक से भी सियासत हुई है। एयर स्ट्राइक से भी सबूत मंगे जान लगे है क्या, हालांकि दिन कई बीत गया उन्होंने दिनों तो बाद यह सबूत मंगे गए हैं। सबूत मंगने वाले कोई एक लीडर नहीं है, बहुत सारे लीडर है क्या, बहुत सारिया आवाज़ा उठनिया शुरू हुई, आंकड़ा मंगया गया कि नुकसान किन्ना होया, दहशतगर्द मारे किन्ने गए हैं, ये दसूगा कौन। सरकार अजे तक दस ही नहीं पई। एयर चीफ मार्शल है जोड़े वो कहें भी साडा कम टारगेट हिट करना, साडा गिनती करना कम नहीं है। बहुत सारे सवाल है क्या, असं एक सवाल पूछा कि हवाई हमले थे सियासी हवाइया क्यों। कोई सियासत हिंदी च बोलती पी है, कोई सियासत इंग्लिश बोलती पी है, कोई सियासत ट्वीट करती पी है, कोई सियासत है जी वो खेतरी भाषा च बोलती पी है। सारी सियासत की पहले गल सुन लीए उस तो बाद ये बहस अगे बतावे। तार कारणटा हे तुम्हार बाड़ी पासे गए बोमा फेले বুঝিয়ে দেওয়া হলো যে আমি ধ্বস্ত করতে পারি, এটাই দরকার ছিল যে আমি তোমার সমস্ত পাহারার মধ্যেও আমি তোমার বাড়িতে পৌঁছে আমি চিহ্নিত করেছি এই জায়গাটা, আর আমি এই জায়গাটাকে ধ্বস্ত করতে পারি। আমরা চাইছিলাম না যে কি কোনো হিউম্যান ক্যাজুয়ালিটি হোক। પરંતુ મિત્રો, નરેન્દ્ર મોદી સરકારે બરોબર 13માના દિવસે એર સ્ટ્રાઇક કરી 250થી વધારે આતંકવાદીઓને શોધ. That statement will be made by the government. No, I mean, we are not, I am not, Air Force is not in a position to clarify that how many people were inside it. That we don't count human casualties. We count what targets have we hit or not hit. Time 7 day, please. The bomb damage assessment that is done post a mission calculates the number of the target you have been hit or you have not been able to hit. We can't count how many people have died. That depends on how many people were there. श्रीमान दिग्विजय सिंह जी जैसे ऐसे कुछ लोग भी हैं जो मोदी जी के विरोध में अंधे हो गए, और तकलीफ की बात तो यह है कि वो पाकिस्तान की भाषा बोल रहे हैं। ये आज तकनीकी का युग है, और तकनीकी युग में आज हम यहां बात कर रहे हैं, ये किसी छुपा नहीं है, खुले में तो सैटेलाइट के माध्यम से सारी पिक्चर सामने आ जाती है। तो जिस तरह का प्रमाण अमेरिका की सरकार ने ओसामा बिन लादेन के बारे में पूरे विश्व को दिया, उस तरह का प्रमाण हमको भी दे, तो श्रेय उसका आप लेते हैं। और जब आपका इतना भारी इंटेलिजेंस फेलियर हुआ जिसकी वजह से 40 हमारे सीआरपीएफ के जवान शहीद हुए, तो उसका जिम्मेदार कौन है? उसके जिम्मेदार भी तो आपकी सरकार है, तो आप वो भी खुलेआम जाकर मानिए। आप ये आतंक पे राजनीति करना बंद कीजिए। सारा देश चाहता है कि हमें भी सुकून मिले जब हम देखें वो लाशें आतंकियों की। हम देखना चाहते हैं वो लाशें आतंकियों की, ताकि हमें सुकून मिले, राजनीतिक दलों को सुकून मिले, देश की जनता को सुकून मिले। सवाल क्यों पूछेंगे, वड्डा सवाल असीं इह पूछेंगे इस डिबेट दे विच हवाई हमले ते आंकड़ा देने वाले अते सबूत मंगण वाले दा टारगेट की है। इसे ते सवाल किया जाएगा कि हवाई हमले ते आंकड़ा दिता किने अते सबूत मंगिया किने अते उहना टारगेट है की आ। ते खास पैनल साडे नाल इत्थे मौजूद है स्टूडियो दे विच, उहना तुहाडा तारफ करा रहा चंचल मनोज सिंह जी, भारत पाकिस्तान मामले के जानकार है, तो ये शांति का सुनेहा हमेशा देने की कोशिश करते हैं। चंचल मनोज सिंह हरी कहते हैं कि असी 40 बार डेलीगेशन ले जा चुके हैं पाकिस्तान के, साडा
मसला जड़ा वो हल है, जंग नाल नहीं हो सकता का गलबात ना हो सकता है। चंचल मनोज सिंह जी तो सारा कुछ समझने की कोशिश करेंगे। चंचल मनोज सिंह जी थोड़ा बहुत स्वागत है। प्रोफेसर मनजीत सिंह पॉलिटिकल एनालिस्ट के तौर पर साडा मौजूद रहेंगे, सियासी जानकार तौर पर। प्रोफेसर मनजीत सिंह इस सियासत में भी चंगी तरह समझते, जो सबूत मंगती है तो उस सियासत में भी समझते हैं जी राष्ट्रभगती के गुणगान करवा रही है। कि प्रोफेसर मनजीत सिंह थोड़ा बहुत स्वागत है। मलविंदर सिंह कंग भारतीय जनता पार्टी के बुलारे, मलविंदर सिंह कंग बहुत थोड़ा बहुत स्वागत है। सुरजीत सिंह स्वराज कांग्रेस के बुलाए, सुरजीत सिंह स्वराज थोड़ा बहुत स्वागत है। तो राजन अमरदीप सिंह आम आदमी पार्टी के बुलाए, राजन अमरदीप सिंह थोड़ा बहुत स्वागत है। सब तो पहला सवाल मलविंदर सिंह कंग तुहानू करना चाहूँगा। मलविंदर सिंह कंग, हवाई हमला किन्ने किया? इंडियन एयरफोर्स ने किया और कोई दोहरा है? इंडियन एयरफोर्स ने किया। तो इंडियन एयरफोर्स तो कहती भी साडा काम गिनती करना नहीं है, तुम गिनती दस दे पे हो, उस गिनती तो बाद बखेड़ा खड़ा हो गया। देखो के पी जी, गल है पुलवामा च साडे शहीद होंदे आ जवान, ओदे बदले लैण वास्ते कह सकते हैं इंडियन एयरफोर्स ने सर्जिकल जिहड़ी एयर स्ट्राइक की थी, इहदे च कोई दो राय नहीं है। ये इंडियन डिफेंस फोर्सिस प्रैस कॉन्फ्रेंस कर चुकी, ये भी कह चुकी है जिहड़ा साडा टारगेट सी ओहनूं असीं जिहड़ा उन्होंने गिनती कोई नहीं दित्ती। वाले से कांग्रेस, एक मिनट, मैं उन्होंने गिनती कोई नहीं दित्ती। मैं हां बिल्कुल नहीं, मेरा सवाल यह है, बिल्कुल नहीं दित्ती। आप टाइम पास ना करी वाले से। मेरा सवाल बड़ा सिंपल है, ना डिफेंस मिनिस्टर दस रहे है, ना मिस्टर मोदी दस रहे है, ना एमईए दस रहे है, ना एयर चीफ मार्शल दस रहे है, कोई नहीं दस रहा। दस कौन रहा? अमित शाह जी। देखो ना वो सरकार च, वो एक पार्टी के प्रधान होने के नाते दस रहे है। के पी जी, जे जिन्हों आप जो बेसिक सवाल है ना, पोलिटिसाइजेशन हो रहा जे इस, मैं उन्हें आ जाऊंगा मन से कहा, मेरा सवाल बड़ा सिंपल है, मैं आ जाऊंगा उस सवाल के लिए, कोई जिम्मेदार है? इस सवाल का जवाब दे दो कि अमित शाह ने बयान देना सी? नहीं, मैं नहीं कह, मैं अजे अमित शाह का कोई बयान सुनिया नहीं है। जो कोई उन्होंने कोई इनफॉर्मेशन होगी तो उन्होंने बयान देता, वो नेशनल प्रेसिडेंट है, वो भी साढ़े को आ जाऊगी। पार्टी प्रेसिडेंट जवाब देना चाहिए या सरकार को देना चाहिए? जितों तक नहीं, इन सरकार को ही देना चाहिए। मैं ये कह रहा भी अमित शाह कोई इनफॉर्मेशन हो जाऊगी, वो भी जी है डिस्कलोज हो जाऊगी। राजनीतिकरण अगर यदा किसी ने किया है तो नैशनल इंडिया के नैशनल कुछ मीडिया वर्ग ने किया है, वो ये सब तो वह जिम्मेवार है। जिस घटिया हद तक मीडिया दा रोल रहा, केड़े मीडिया वर्ग ने कीता वो भी क्लियर करो। नहीं नहीं, सारे मीडिया ने कीता, सारे नहीं कह रहा मैं, हां दसो फिर ते केड़े मीडिया ने कीता, दसना पौगा। मैं जिम्मेवारी ने एक गल कही केपी जी, इंटरनेशनल मीडिया ने कीता, इंटरनेशनल मीडिया ने कीता, मेनस्ट्रीम मीडिया इंडिया ने कीता, किन्ने कीता? टीवी चैनलों के कुछ वर्ग ने यह सारी जी साडे जवानां दी जी सारी अचीवमेंट सी, ओदा राजनीतिकरण अगर कोई इस मुल्क च कर रहा है तो ओ सब तो वध जिम्मेवार भारत दा नैशनल मीडिया दा कुछ वर्ग है। चलो कुछ तो एडमिट किया ने, शाबाश। भारत दा नैशनल मीडिया दा कुछ वर्ग जिन्हां ने सियासत कीती, जो हां जिहड़ी गंदी सियासत ते करदे ने, मीडिया ने सियासत कीती दे वास्ते कीती, इह दस दिओ। नहीं नहीं, इह मैनूं की पता वास्ते कीती, इह ते तुसीं, इह ते जनता देखूगी ना इह वास्ते कीती। आ रहे आ रहे, इहदे लई अगर सरजीत सिंह स्वैच, सरजीत सिंह स्वैच तो आ रहे आ रहे, राजन जी आ रहे, सरजीत सिंह स्वैच सियासत इन्होंने नहीं की, मीडिया कर रहा सियासत? नहीं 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 नहीं, सियासत देखो मीडिया का जरा जिन्ना कंडेम करना बनता, मीडिया ने एक बहुत जो है ना जंग का माहौल जो बड़ा गवर्नमेंट ने दसी, चलो नाल केड़े मीडिया ने किया? हाँ जी, मैं क्लैरिफिकेशन चाहिए, मैं किसी का नाम नहीं लेना, दसो ना फिर, दसो जो नाम नाम लो ना फिर, थोड़े चैनल छड़ के ज्यादातर, क्योंकि मीडिया किदी फेवर कर रहा है सारे जानते ने, और बीजेपी ने किदे खरीदे हुए सब जानते ने, जिम्मेवारी पहले दिन तो कांग्रेस पार्टी का यह स्टैंड है, क्लीयर स्टैंड है कि पूरी कांग्रेस पार्टी सरकार दे नाल खड़ी है, जिथों तक पाकिस्तान वाले उत्थों जिहड़े हमले होंदे ने, या जो जम्मू कश्मीर दे विच साडे जवानां दे हमले होए ने, ਉਹ ਇੰਨੇ ਜਵਾਨ ਸਾਡੇ ਸ਼ਹੀਦ ਕੀਤੇ ਗਏ। ਸੋ ਐਸਾ ਆਪਸੇ ਦਾ ਸਵਾਲ ਤੇ ਆ ਜੀਏ, ਤੁਸੀਂ ਕਿਹਾ ਨਾਲ ਖੜੇ ਹੋ ਸਰਕਾਰ ਦੇ, ਬਿਲਕੁਲ ਜੋ ਕਰਨਗੇ ਸਰਕਾਰ ਦੇ ਨਾਲ ਖੜੇ ਹੋ, ਨਹੀਂ ਉਸ ਤੋਂ ਬਾਅਦ ਹੁਣ ਤੁਸੀਂ ਹੀ ਜਵਾਬ ਮੰਗਦੇ ਪਏ ਸਰਕਾਰ ਤੋਂ? ਸਵਾਲ ਤਾਂ ਲੋਕਾਂ ਨੇ ਪੁੱਛਣੇ ਕਿ ਨਹੀਂ ਪੁੱਛਣੇ ਜੀ, ਸਵਾਲ ਕਿਹੜੀ ਗੱਲਾਂ ਦੇ ਪੁੱਛ ਰਹੇ ਨੇ ਕਿ ਮੋਦੀ ਜੀ ਅਮਿਤ ਸ਼ਾਹ ਜੀ ਇਸ ਤੇ ਸਿਆਸਤ ਕਿਉਂ ਕਰ ਰਹੇ ਨੇ? ਦੇਸ਼ ਦੇ ਜਿਹੜੇ ਨੌਜਵਾਨ ਮਰੇ ਨੇ, ਉਹਨਾਂ ਦੇ ਜਿਹੜੇ ਸਰੀਰ ਘਰੇ ਲਾਸ਼ਾਂ ਗਈਆਂ ਨੇ,
लाशां भी कह दी जी टुकड़े गए ने उन्होंने वोटां तकड़ी पा के क्यों तोल रहे हैं क्यों क्यों सब तो रहा है जो एयरफोर्स कह रही है एयरफोर्स कह रही है कि साढ़े को गिनती नहीं हैगी है कि उत्थे कितना नुकसान होया असी ब्लाइंडली बिलीव करते हैं जो एयरफोर्स कहती थी ब्लाइंड जो ने कितना नहीं कराया जो मोदी वेट नहीं कर सकते थोड़े दिन वेट नहीं कर सकते ਉਹ ਨਹੀਂ ਜੀ ਅਸੀਂ ਦੇਸ਼ ਦੀ ਅੰਦਰੂਨੀ ਸੁਰੱਖਿਆ ਦਾ ਮਾਮਲਾ ਨਹੀਂ ਲੱਗਦਾ ਤੁਹਾਨੂੰ ਉਹ ਭਾਜੀ ਇਹ ਜਿਹੜਾ ਅਸੀਂ ਪਾਕਿਸਤਾਨ 'ਚ ਮਜ਼ਾਕ ਬਣਵਾ ਰਹੇ ਹਾਂ ਗੱਲ ਤਾਂ ਕਰ ਲੈਣ ਦੋ ਨਾ ਇਹ ਕੌਣ ਸਵਾਲ ਖੜੇ ਕਰ ਰਿਹਾ ਸਵਾਲ ਤਾਂ ਖੜੇ ਆਪ ਕਰ ਰਹੇ ਨੇ ਇਹ ਅਮਿਤ ਸ਼ਾਹ ਨੇ ਕਹਿ ਰਿਹਾ ਕਿ 250 ਬੰਦੇ ਵੱਧ ਮਾਰਤਾ ਕਿਉਂ ਕਰ ਰਿਹਾ ਉਹਦੇ ਕਿਹਦੇ ਨਾਲ ਗੱਲਬਾਤ ਹੋਈ ਹੈ ਏਅਰਫੋਰਸ ਕਿਹਦੇ ਨਾਲ ਨਹੀਂ ਹੋਈ ਮੋਦੀ ਨੂੰ ਨਹੀਂ ਪਤਾ ਪ੍ਰਧਾਨ ਮੰਤਰੀ ਨਹੀਂ ਪਤਾ ਉਹਦੀ ਗੱਲਬਾਤ ਪਾਕਿਸਤਾਨ ਨਾਲ ਕਿਸੇ ਗੱਲ ਹੋਈ ਠੀਕ ਹੈ ਠੀਕ ਹੈ ਇਹ ਇਸ ਸਵਾਲ ਤੇ ਹਾਂਜੀ ਰਾਜਨ ਜੀ ਬੋਲੋ ਭਾਰਤ ਦੀ ਸੈਨਾ ਦੇ ਆਣ ਬਾਣ ਤੇ ਸ਼ਾਨ ਦੇ ਉੱਤੇ ਸੱਟ ਮਾਰ ਰਹੀ ਹੈ ਬੀਜੇਪੀ ਕਿੱਡੀ ਘਟੀਆ ਰਾਜਨੀਤੀ ਕਰ ਰਹੀ ਹੈ ਇਹ ਬੀਜੇਪੀ ਜੋ ਕਿ ਅਮਿਤ ਸ਼ਾਹ ਜੀ ਨੇ ਕਿਹਾ ਕਿ 250 ਲਾਸ਼ਾਂ ਉੱਥੇ ਅਸੀਂ ਵਿਛਾਈਆਂ ਅੱਤਵਾਦੀਆਂ ਦੀਆਂ ਜਦੋਂ ਕਿ ਸੀਨੀਅਰ ਜਿਹੜੇ ਡਿਫੈਂਸ ਆਫਿਸਰ ਹੈ ਕਪੂਰ ਸਾਹਿਬ ਏਅਰ ਵਾਈਸ ਮਾਰਸ਼ਲ ਉਹਨਾਂ ਨੇ ਕਿਹਾ ਕਿ ਇਹਨਾਂ ਚੀਜ਼ਾਂ ਦੀ ਪ੍ਰੀ ਮਚਿਓਰ ਗੱਲਾਂ ਹੁੰਦੀਆਂ ਕਿ ਅਸੀਂ ਕਿਤੇ ਹਤਿਆਵਾਂ ਕਰਕੇ ਆਈਏ ਅਤੇ ਆ ਕੇ ਇਹ ਡਿਸਕਲੋਜ਼ ਕਰੀਏ ਗੱਲਾਂ ਇਹ ਨਾ ਕਿ ਦੱਸਣਯੋਗ ਹੁੰਦੀਆਂ ਨਾ ਕਿ ਗਿਣਤੀ ਮਿਣਤੀ ਹੁੰਦੀਆਂ ਇਹਨਾਂ ਦੀ ਬੀਜੇਪੀ ਟੋਟਲੀ ਹੀ ਰਾਜਨੀਤਿਕ ਇੱਕ ਬੈਨੀਫਿਟ ਲੈ ਰਹੀ ਹੈ ਇਹ ਸੈਨਾ ਦੇ ਇੱਕ ਤੋਹੀਨ ਹੈ ਸਾਨੂੰ ਅਸੀਂ ਸਲਿਊਟ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ ਦਾ ਪੜ੍ਹਿਆ ਲਿਖਿਆ ਵਰਗ ਅਤੇ ਇਸ ਦੇਸ਼ ਦੇ ਜਿਹੜੇ ਸ਼ਹੀਦ ਹੋਏ ਹੈ ਉਹਨਾਂ ਦੇ ਘਰਦਿਆਂ ਨੂੰ ਪੁੱਛ ਕੇ ਦੇਖੋ ਸਲਿਊਟ ਕਰਦੇ ਆ ਸੈਨਾ ਨੂੰ ਕਿ ਉਹ ਸੈਨਾ ਨੂੰ ਸਲਿਊਟ ਕਰਦੇ ਆ ਨਾ ਕਿ ਉਹ ਰਾਜਨੀਤੀ ਕਰਦੇ ਇੱਕ ਬੀਜੇਪੀ ਹੈ ਇਸ ਮੁੱਦੇ ਉੱਤੇ ਰਾਜਨੀਤੀ ਕਰ ਰਹੀ ਹੈ ਬੜੀ ਸ਼ਰਮ ਕਾਂਗਰਸ ਦੇ ਨਾਲ ਖੜੇ ਹੋ ਤੁਸੀਂ ਕਾਂਗਰਸ ਦੇ ਨਾਲ ਖੜੇ ਹੋ ਇਸ ਮੁੱਦੇ ਦੇਖੋ ਜੀ ਮੇਰੀ ਗੱਲ ਸੁਣੋ ਅਸੀਂ ਤਾਂ ਇੱਕ ਨਿਊਟਰਲ ਅਸੀਂ ਦੇਸ਼ ਦੇ ਨਾਲ ਖੜੇ ਹਾਂ ਜੋ ਇੱਕ ਗੱਲ ਹੈ ਸੈਨਾ ਦੇ ਨਾਲ ਖੜੇ ਹਾਂ ਸੈਨਾ ਦੇ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਭਾਰਤੀ ਫੌਜ ਦਾ ਸਿਆਸੀ ਕੰਟਰੋਲ ਕਰ ਰਿਹਾ ਸਵਾਲ ਇਹ ਬੜਾ ਮਹੱਤਵਪੂਰਨ ਹੈਗਾ ਇਹ ਅੱਜ ਤੋਂ ਨਹੀਂ ਹੋ ਰਿਹਾ ਪਹਿਲਾਂ ਵੀ ਕਈ ਵਾਰ ਹੋਇਆ ਕਿਉਂ ਮੌਕਾ ਦਿੱਤਾ ਜਾ ਰਿਹਾ ਬ੍ਰੇਕ ਤੋਂ ਵਾਪਸ ਆ ਰਿਹਾ ਚੰਚਮ ਨੋਟ ਸਿੰਘ ਦੇ ਪ੍ਰੈਸ ਮਜੀਦ ਸਿੰਘ ਤੋਂ ਪੁੱਛਾਂਗੇ ਜ਼ਰੂਰ ਤੁਹਾਡੇ ਕੋਲ ਪੁੱਛ ਰਿਹਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਹਵਾਈ ਹਮਲੇ 'ਤੇ ਅੰਕੜਾ ਦੇਣ ਵਾਲਿਆਂ 'ਤੇ ਸਬੂਤ ਮੰਗਣ ਵਾਲਿਆਂ ਦਾ ਟਾਰਗੇਟ ਕੀ ਹੈਗਾ ਪ੍ਰੈਸ ਮਜੀਦ ਸਿੰਘ ਇਸ ਦਾ ਜਵਾਬ ਦੇ ਸਕਦੇ ਹੋ ਸਵਾਲ ਦਾ ਇਹਨਾਂ ਦਾ ਟਾਰਗੇਟ ਹੈ ਕੀ ਹੈ ਦੇਖੋ ਟਾਰਗੇਟ ਤਾਂ ਬੜਾ ਸਾਫ਼ ਹੈ ਕਿ ਚੋਣਾਂ ਦੇ ਵਿੱਚ ਲੋਕਾਂ ਨੂੰ ਭਾਵਕ ਕਰਕੇ ਕਿਵੇਂ ਵੋਟਾਂ ਲੈਣੀਆਂ ਔਰ ਜਿਹੜੇ ਸਾਰੇ ਦੇਸ਼ ਦੇ ਲੋਕ ਹੈਗੇ ਆ ਉਸ ਨੂੰ ਕਿਵੇਂ ਪੋਲਰਾਈਜ਼ ਕਰਨਾ ਆ ਉਹਨਾਂ ਦਾ ਧਰੁਵੀਕਰਨ ਕਰਕੇ ਜਿਹੜੀਆਂ ਇਹਨਾਂ ਨੂੰ ਸੀਟਾਂ ਥੋੜ੍ਹੀਆਂ ਬਹੁਤੀਆਂ ਘੱਟਦੀਆਂ ਸੀਗੀਆਂ ਉਸ ਦੀ ਘਾਪਾ ਪੂਰਾ ਕਿਵੇਂ ਕਰਨਾ ਜਿਵੇਂ ਜਿਵੇਂ ਇਹਨਾਂ ਨੂੰ ਇੰਟੈਲੀਜੈਂਸ ਨੂੰ ਦੱਸਿਆ ਹੋਊਗਾ ਪਿਛਲੀ ਵਾਰ ਵਰਗੀ ਤੁਹਾਡੀ ਪਰਫਾਰਮੈਂਸ ਨਹੀਂ ਹੈ ਮੈਨੂੰ ਦੋ ਅਲੱਗ ਅਲੱਗ ਬੀਜੇਪੀ ਦੇ ਬੰਦਿਆਂ ਨੇ ਇੱਕ ਦਾ ਤਾਂ ਪਬਲੀਕਲੀ ਆ ਹੀ ਗਿਆ ਜੋ ਕਰਨਾਟਕਾ ਦਾ ਇਹਨਾਂ ਦਾ ਜੈਦੁਰਾਪਾ ਸੋਨੇ ਜਦੋਂ ਇਹ ਗੱਲ ਸਾਫ਼ ਸਾਫ਼ ਕਹਿ ਦਿੱਤੀ ਕਿ ਹੁਣ ਅਸੀਂ 22 ਸੀਟਾਂ ਜਿੱਤਾਂਗੇ ਇਸ ਤੋਂ ਬਾਅਦ ਜਿਹੜਾ ਇੱਥੇ ਹਮਲਾ ਆਪਣਾ ਉੱਥੇ ਕੀਤਾ ਕੈਂਪ ਦੇ ਉੱਤੇ ਹਮਲਾ ਕੀਤਾ ਹੈ ਉੱਥੇ ਬਾਲਾਕੋਟ ਦੇ ਉੱਤੇ ਅਤੇ ਇਹਦਾ ਮਤਲਬ ਸੀ ਕਿ ਅੰਦਰੋਂ ਇਹ ਪਰਪਜ਼ ਹੀ ਇਹੀ ਸੀ ਇਸੇ ਤਰ੍ਹਾਂ ਕੋਈ ਹੋਰ ਬੰਦਾ ਕਹਿ ਰਿਹਾ ਸੀਗਾ ਕਿ ਪਹਿਲਾਂ ਸਾਨੂੰ ਯੂਪੀ ਦੇ ਵਿੱਚ 20 ਸੀਟਾਂ ਦੀ ਉਮੀਦ ਸੀ ਹੁਣ ਉਹ 45 ਤੇ ਹੋ ਗਈਆਂ ਮਤਲਬ ਇਹ ਹੈ ਕਿ ਅੰਦਰੋਂ ਅੰਦਰੀ ਲੋਕਾਂ ਨੂੰ ਦੇਸ਼ ਭਗਤੀ ਦਾ ਜਨੂਨ ਚੜ੍ਹਾ ਕੇ ਅਤੇ ਮੀਡੀਆ ਨੂੰ ਆਪਣੇ ਹੱਥ 'ਚ ਕਰਕੇ ਜਿਸ ਤਰ੍ਹਾਂ ਵੀ ਹੈ ਵੱਡੇ ਸੈਕਸ਼ਨ ਮੀਡੀਆ ਨੂੰ ਵਰਤ ਕੇ ਲੋਕਾਂ ਨੂੰ ਮਤਲਬ ਆਪਸ ਵਿੱਚ ਲੜਾ ਕੇ ਔਰ ਲੋਕਾਂ ਦਾ ਕਿੰਨਾ ਖੂਨ ਖਰਾਬਾ ਹੋ ਸਕਦਾ ਸੀ ਦੇਸ਼ ਵਿੱਚ ਇਹਦਾ ਅੰਦਾਜ਼ਾ ਲਾਇਆ ਨਹੀਂ ਜਾ ਸਕਦਾ ਉਹ ਸਾਰੇ ਕੁਛ ਨੂੰ ਇੱਕ ਤਾਕ 'ਤੇ ਰੱਖ ਕੇ ਤੁਸੀਂ ਸੱਤਾ ਦੇ ਵਿੱਚ ਆਉਣਾ ਚਾਹੁੰਦੇ ਹਾਂ ਇਸ ਕਿਸਮ ਦੀ ਸੱਤਾ ਨੂੰ ਕੀ ਕਰੋਗੇ ਤੁਸੀਂ ਔਰ ਇਹਦਾ ਭਵਿੱਖ ਇਹੋ ਜਿਹੀ ਸੱਤਾ ਦਾ ਕੀ ਹੋਊਗਾ ਦੇਖੋ ਮੈਂ ਇੱਕ ਨਿੱਕੀ ਜਿਹੀ ਗੱਲ ਜ਼ਰੂਰ ਕਰਨੀ ਚਾਹੁੰਦਾ 40 ਸਾਡੇ ਜਵਾਨ ਪੁਲਵਾਮਾ 'ਚ ਸ਼ਹੀਦ ਹੋਏ ਸਾਨੂੰ ਸਾਰਿਆਂ ਨੂੰ ਦੁੱਖ ਆ ਕੀ ਇਹਨਾਂ ਨੂੰ ਸ਼ਰਮਿੰਦਗੀ ਨਹੀਂ ਆਈ ਕਿ ਇਹਨਾਂ ਦੀ ਇੰਟੈਲੀਜੈਂਸ ਕੀ ਕਰਦੀ ਆ ਆਪਣੇ ਦੇਸ਼ ਦੇ ਵਿੱਚ ਉਹਦਾ ਰਿਐਕਸ਼ਨ ਕੀ ਕੀਤਾ ਤੁਸੀਂ ਸਾਰੇ ਕਸ਼ਮੀਰੀ ਮੁੰਡਿਆਂ ਨੂੰ ਇੱਥੇ ਸਾਰੇ ਹਿੰਦੁਸਤਾਨ ਦੇ ਵਿੱਚ ਹੌਸਟਲਾਂ 'ਚੋਂ ਕੱਢ ਕੇ ਘਰਾਂ 'ਚੋਂ ਕੱਢ ਕੇ ਉਹਨਾਂ ਦੀ ਵਿਰੋਧ ਤਾਂ ਕੀਤੀ ਇੰਨੀ ਜ਼ਬਰਦਸਤ ਵਿਰੋਧ ਤਾਂ ਕੀਤੀ ਕੀ ਤਾਂ ਕਿ ਉਹਨਾਂ ਨੂੰ ਇੱਕ ਕੀ ਇਹਨਾਂ ਦਾ ਪੁਆਇੰਤੜਾ ਉਹ ਵੀ ਪਿਉਂਤੜਾ ਇਹੀ ਸੀਗਾ ਕਿ ਪੋਲਰਾਈਜ਼ ਕੀਤਾ ਜਾਏ ਮੁਸਲਿਮ ਵਰਸਿਸ ਹਿੰਦੂ ਉਹਦੇ ਤੋਂ ਜੇ ਬਚਾਅ ਹੋਇਆ ਤਾਂ ਫਿਰ ਇਹਨਾਂ ਨੇ ਕਹਿਤਾ ਕਿ ਡਿਫੈਂਸ ਫੋਰਸਿਸ ਨੂੰ ਅਸੀਂ ਖੁੱਲ੍ਹਾ ਹੱਥ ਦੇ ਦਿੱਤਾ ਕਿਉਂ ਵੀ ਖੁੱਲ੍ਹਾ ਹੱਥ ਦੇ ਦਿੱਤਾ ਡਿਫੈਂਸ ਫੋਰਸਿਸ ਨੂੰ ਖੁੱਲ੍ਹਾ ਹੱਥ ਦੇਣ ਦਾ ਮਤਲਬ ਕੀ ਹੈ ਕਿ ਅਸੀਂ ਖੁੱਲ੍ਹੀ ਵਾਰ ਖੁੱਲ੍ਹੀ ਜੰਗ ਚਾਹੁੰਦੇ ਹਾਂ ਇਹ ਬਿਲਕੁਲ ਗਲਤ ਗੱਲ ਸੀ ਕੇ ਪੀ ਸਿੰਘ ਇਸ ਹਾਲਤ ਦੇ ਵਿੱਚ ਜਦੋਂ ਇਲੈਕਸ਼ਨ ਸਿਰ 'ਤੇ ਕੁਛ ਦਿਨਾਂ 'ਤੇ ਸ਼ੁਰੂ ਹੋਣ ਵਾਲੀ ਹੈ ਔਰ ਉਹ ਮਜ਼ਾਕ ਉਡਾ ਰਹੇ ਸਾਰੇ ਪਾਕਿਸਤਾਨ ਦੇ ਵਿੱਚ ਇਹਨਾਂ ਦੀਆਂ ਇਹ ਗੱਲਾਂ ਦਾ ਕਿ ਇਹ ਖੇਲਾਂ ਕੀ ਖੇਲ ਰਹੇ ਆ ਸਾਰਾ ਮੀਡੀਆ ਸਾਰਾ ਦੁਨੀਆ ਦਾ ਮੀਡੀਆ ਹੱਸ ਰਿਹਾ ਆ ਔਰ ਟਰੰਪ ਜਿਹਦਾ ਇਹ ਨਾਂ ਲੈ ਕੇ ਕਹਿ ਰਹੇ ਸੀ ਉਹਨੇ ਬਾਂਬ ਰੋਡ ਕੇ ਐਂ ਕਰਤਾ ਉਹ ਕਹਿੰਦਾ ਖਬਰਦਾਰ ਤੁਸੀਂ ਸਾਡੇ ਮੋਟਰਸਾਈਕਲ 'ਤੇ 100% ਡਿਊਟੀ ਲਾਉਂਦੇ ਆ ਤੁਹਾਡੇ ਮੋਟਰਸਾਈਕਲ 'ਤੇ 100% ਡਿਊਟੀ ਲਾਵਾਂਗੇ ਸਾਡੇ ਵਾੜ ਕੇ ਦੇਖੋ ਆਪਣੇ ਮੋਟਰਸਾਈਕਲ ਹੁਣ ਇਹ ਕਰਨ ਟਰੰਪ ਦੀਆਂ ਗੱਲਾਂ ਕਰ ਉਹਦੇ ਜਸ਼ਨ ਕਰਨ ਇਸ ਕਰਕੇ ਇਹਨਾਂ ਨੂੰ ਸਮਝ ਹੀ ਨਹੀਂ ਪੈ ਰਹੀ ਕਿ ਐਡੇ ਵੱਡੇ ਦੇਸ਼ ਦੇ ਤੁਹਾਨੂੰ ਪ੍ਰਧਾਨ ਮੰਤਰੀ ਆ ਤੁਸੀਂ ਲੀਡਰ ਬਣੇ ਹੋਏ ਆ ਸਵਾਏ ਇੱਕ ਮੈਨੂੰ ਤਾਂ ਲੱਗਦਾ ਇੱਕ ਸਾਈਕੋਲੋਜੀਕਲ ਇੱਕ ਸਿਕਨੈਸ ਹੋ ਗਈ ਹੈ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੈਗਲੋਮੇਨੀਆ
ਕਿ ਜਿਹੜਾ ਸੱਤਾ ਦੇ ਨਸ਼ੇ ਦੇ ਵਿੱਚ ਮਦਹੋਸ਼ ਹੋਣਾ ਔਰ ਕੁਝ ਦਿਖਦਾ ਹੀ ਨਹੀਂ, ਅੰਨਾ ਹੋ ਜਾਂਦਾ ਬੰਦਾ ਕਿ ਮੈਂ ਹੀ ਸੱਤਾ ਦੇ ਵਿੱਚ ਰਹਾਂ, ਇਹ ਬਿਲਕੁਲ ਗਲਤ ਗੱਲ ਆ। ਇਹ ਦੇਸ਼ ਸਾਰਿਆਂ ਦਾ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊ, ਇਹ ਨਹੀਂ ਕਿ ਕੁਝ ਕੁ ਬੰਦਿਆਂ ਨੂੰ ਵੱਢ ਟੁੱਕ ਕੇ ਤੇ ਮੂੰਹ ਬੰਦ ਕਰ ਦਿਓ ਔਰ ਦੂਜਿਆਂ ਨੂੰ ਤੁਸੀਂ ਕਹੋ ਕਿ ਸੱਤਾ ਦੇਣੀ ਚਾਹੀਦੀ ਹੈ। ਚਾਚਾ ਮਨੋਹਰ ਸਿੰਘ ਜੀ, ਸਵਾਲ ਇਹ ਹੈਗਾ, ਇਨਫੋਰਮੇਸ਼ਨ ਦੇਣ ਦੇ ਵਿੱਚ ਅਸੀਂ ਸਾਰੇ ਹੀ ਕਿਤੇ ਨਾ ਕਿਤੇ ਉਲਝ ਗਏ। ਕੋਈ ਕਹਿ ਰਿਹਾ 250 ਤੋਂ ਬਾਅਦ, ਕਿਸੇ ਨੇ 300 ਅੰਕੜਾ ਦੱਸਤਾ, ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ। ਸਵਾਲ ਇਹ ਹੈਗਾ, ਅਸੀਂ ਕਿਹੜੇ ਮੁਹਾਨੇ 'ਤੇ ਜਾ ਕੇ ਖੜ੍ਹ ਗਏ ਹਾਂ, ਕਿਹੜੇ ਦਰਵਾਜ਼ੇ 'ਤੇ ਖੜ੍ਹੇ ਅਸੀਂ ਜਾ ਕੇ? ਸਾਡਾ ਬਾਹਰ ਮਜ਼ਾਕ ਉੜਦਾ ਪਿਆ ਚਾਚਾ ਮਨੋਹਰ ਸਿੰਘ। ਦੇਖੋ ਇਹਦੇ 'ਚ ਅਸੀਂ ਤਾਂ ਨਹੀਂ ਉਲਝੇ ਨਾ ਤੁਸੀਂ ਉਲਝਿਓ। ਕੁਸ਼ਚਨ ਇਹ ਹੈਗਾ ਕਿ ਜਿਹੜੀ ਸੱਤਾਧਾਰੀ ਪਾਰਟੀ ਹੈ ਉਸਦਾ ਜਿਹੜਾ ਇਹ ਸਾਰਾ ਏਅਰ ਸਟ੍ਰਾਈਕ ਕਰਨ ਦਾ ਉਦੇਸ਼ ਸੀਗਾ, ਮੰਤਵ ਸੀਗਾ, ਉਹਦੇ ਪਿੱਛੇ ਉਹਨਾਂ ਦੀ ਇੱਕ ਭੁੱਖ ਸੀ ਕਿ ਪਾਰਲੀਮੈਂਟ ਵਿੱਚ ਵੱਧ ਤੋਂ ਵੱਧ ਸੀਟਾਂ ਵਧਾਈਆਂ ਜਾਣ, ਜਿਹੜੀਆਂ ਕਿ ਪਿਛਲੇ 4.5 ਸਾਲ ਦੀ ਜਿਹੜੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਕੁੱਲ ਸਿਆਸੀ ਅਤੇ ਆਰਥਿਕ ਕਾਰ ਹੈਗੀ ਹੈ ਗਤੀਵਿਧੀਆਂ, ਉਹਦੇ ਵਿੱਚ ਉਹ ਫਲਾਪ ਹੋ ਗਏ, ਇੰਪਲਾਇਮੈਂਟ ਵੀ ਨਹੀਂ ਹੋਈ ਅਤੇ ਬਲੈਕ ਮਨੀ ਵੀ ਬਾਹਰੋਂ ਨਹੀਂ ਆਇਆ, ਜਿਹੜਾ ਉਹਨਾਂ ਨੇ ਆਰਕ ਦੇ ਬੈਂਕ 'ਚ ਅਕਾਊਂਟ ਖੁਲਾਇਆ ਵੀ 19-19 ਹਜ਼ਾਰ ਰੁਪਇਆ ਪਾਵਾਂਗੇ, ਬਲੈਕ ਮਨੀ ਵੀ ਨਹੀਂ ਆਇਆ, 2 ਕਰੋੜ ਇੰਪਲਾਇਮੈਂਟ ਦੇਣੀ ਸੀ ਉਹ ਵੀ ਨਹੀਂ ਹੋਈ, ਇੰਡਸਟਰੀ ਵੀ ਜਿਹੜੀ ਸੀਗੀ ਉਹਦੇ 'ਚ ਸਲੋ ਡਾਊਨ ਹੋ ਗਿਆ, ਡੀਮੋਨੀਟਾਈਜੇਸ਼ਨ ਜਿਹੜੀ ਸੀ ਉਹ ਦੇਸ਼ ਨੂੰ ਬੜੀ ਮਹਿੰਗੀ ਪਈ, ਲੋਕ ਮਰ ਗਏ ਵਗੈਰਾ ਵਗੈਰਾ। ਜਦ ਇੱਦਾਂ ਦੇ ਹਾਲਾਤਾਂ ਵਿੱਚ ਉਹਨਾਂ ਲੱਗਿਆ ਵੀ ਸਾਡੇ ਜਿੱਤਣਾ ਮੁਸ਼ਕਲ ਹੈ, 3 ਸਟੇਟਾਂ 'ਚ ਹਾਰ ਗਏ, 2 ਸਟੇਟਾਂ 'ਚ ਪਹਿਲੇ ਹਾਰ ਗਏ, 5 ਸਟੇਟਾਂ 'ਚ, ਉਸ ਤੋਂ ਬਾਅਦ ਉਹਨਾਂ ਨੂੰ ਸੋਚਿਆ ਕਿ ਅਸੀਂ ਕੋਈ ਅਜਿਹਾ ਰਸਤਾ ਲੱਭੀਏ ਜਿਹਦੇ ਨਾਲ ਭਾਰਤੀ ਲੋਕਾਂ ਦੇ ਜਜ਼ਬਾਤਾਂ ਨੂੰ ਅਸੀਂ ਵਰਗਲਾ ਕੇ, ਉਹਨਾਂ ਨੂੰ ਸੈਂਟੀ ਕਰਕੇ, ਉਹਨਾਂ ਨੂੰ ਭਾਵਕ ਕਰਕੇ ਅਸੀਂ ਆਪਣੇ ਨਾਲ ਜੋੜੀਏ। ਉਹਨਾਂ ਕੋਲ ਆਪਣਾ ਤਾਂ ਉਹ ਜਿਹਾ ਕਰਨ ਦਾ ਕੋਈ ਕਰਤੱਵ ਕੋਈ ਸਕੀਮ ਨਹੀਂ ਸੀ, ਉਹਨਾਂ ਨੇ ਉਸ ਲਈ ਜਿਹੜੀ ਫੌਜ ਹੈ ਉਹਨੂੰ ਵਰਤਿਆ। ਪਹਿਲੇ ਤਾਂ ਉਹਨਾਂ ਨੇ ਫਰੀ ਹੈਂਡ ਦਿੱਤਾ ਮਿਲੀਟੈਂਟਾਂ ਨੂੰ ਕਿ 25 ਗੱਡੀਆਂ ਜਾ ਰਹੀਆਂ, ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ, ਸਾਰੀ ਸਿਕਿਉਰਿਟੀ ਹਟਾਈ ਗਈ ਜੰਮੂ ਤੋਂ ਲੈ ਕੇ ਪੁਲਵਾਮਾ ਤੋਂ ਅੱਗੇ ਤੱਕ ਜਿੱਥੇ ਕਿ ਉਹ ਜਾਣੀਆਂ ਸੀ, ਕਨਵੇ ਹੀ ਜਾ ਰਹੀ ਸੀ CRPF ਦੀ, ਟੋਟਲ ਸਿਕਿਉਰਿਟੀ ਹਟਾ ਕੇ ਫਿਰ ਇੱਕ ਕਾਰ ਨੂੰ ਉਸ ਪਰਟੀਕੁਲਰ ਬੱਸ 'ਤੇ ਤੱਕ ਪਹੁੰਚਣ ਦਿੱਤਾ, ਉਹਦੇ ਕੋਲ 30 ਕਿਲੋ ਜਿਹੜਾ ਸੀਗਾ ਉਹ ਅਟੈਕ ਕਰਵਾ ਕੇ, ਅਤੇ ਫਿਰ 40 ਫੌਜੀ ਮਰ ਗਏ। ਦੇਸ਼ ਜਿਹੜਾ ਸੀਗਾ ਬੜਾ ਉਦਾਸ ਹੋ ਗਿਆ, ਸੰਨਾਟਾ ਛਾ ਗਿਆ ਸਭ ਪਾਸੇ, ਕਿਉਂਕਿ ਗਰੀਬ ਫੌਜੀ ਜਿਹੜੇ ਸੀਗੇ CRPF ਦੇ ਜਵਾਨ ਉਹ ਮਾਰੇ ਗਏ। ਹੁਣ ਸਵਾਲ ਇਹ ਹੈ ਵੀ ਇਹਨਾਂ ਦੀਆਂ ਲਾਸ਼ਾਂ ਦੀ ਹੁਣ ਅੱਗੋਂ ਜਿਹੜੀ ਸੀ ਸਿਆਸੀਕਰਨ ਕਰਨ ਲਈ ਮੋਦੀ ਸਾਹਿਬ ਨੇ ਅਤੇ BJP ਦੇ ਪਾਰਟੀ ਦੇ ਮੈਂਬਰਾਂ ਨੇ ਇੱਕ ਜਿਹੜਾ ਬਿਕੋ ਮੀਡੀਆ ਉਹਦੀ ਟੀਮ ਤਿਆਰ ਕੀਤੀ ਵੀ ਪਾਕਿਸਤਾਨ 'ਤੇ ਹਮਲਾ ਕਰੋ। ਕੋਈ ਵੀ ਮੀਡੀਆ ਜਿਹੜਾ ਉਹ ਜਿਹੜੇ ਡਿਫੈਂਸ ਅਤੇ ਕੈਬਨਿਟ ਨੇ ਫੈਸਲੇ ਲੈਣੇ ਨੇ, ਪੋਲੀਟੀਕਲ ਲੀਡਰਸ਼ਿਪ ਨੇ, ਉਹਨਾਂ ਦੇ ਫੈਸਲੇ ਇੱਕ ਮੀਡੀਆ ਵਿੱਚ ਜਿਹੜਾ ਬੰਦਾ ਇੱਕ ਐਂਕਰ ਦਾ ਕੰਮ ਕਰਦਾ, ਉਹਨੂੰ ਫੌਜ ਦਾ ਅਨੁਭਵ ਨਹੀਂ, ਉਹਨੂੰ ਹਵਾਈ ਜਹਾਜ਼ ਦੀ ਸਮਝ ਨਹੀਂ, ਉਹਨੂੰ ਤੋਪ ਦਾ ਨਹੀਂ ਪਤਾ, ਉਹਨੂੰ ਤੋਪ ਦੇ ਮੂੰਹ ਦਾ ਵੀ ਨਹੀਂ ਪਤਾ ਹੋਣਾ, ਇਹ 15-20 ਚੈਨਲਾਂ ਵਾਲੇ ਹੈਗੇ ਨੇ, ਅੰਗਰੇਜ਼ੀ ਵਾਲੇ ਜ਼ਿਆਦਾ ਨੇ, NDA ਨੂੰ ਛੱਡ ਦਿਓ, ਬਾਕੀ ਤਕਰੀਬਨ ਸਾਰੇ ਅਰਨਬ ਗੋਸਵਾਮੀ ਉਹ ਉੱਥੇ ਨਾਅਰੇ ਲਾ ਰਿਹਾ ਚੈਨਲ 'ਤੇ, ਰਜਤ ਸ਼ਰਮਾ, ਸੋ ਇੱਦਾਂ ਸਾਰਿਆਂ ਨੇ ਰਲ ਕੇ ਇੱਕ ਮਗਾਲ ਇੱਕ ਮਾਹੌਲ ਕ੍ਰੀਏਟ ਕੀਤਾ ਵੀ ਲੜਾਈ ਕਰੋ, ਲੜਾਈ ਤੇ ਕੀ, ਇੱਕ ਮਿੰਟ ਮੈਂ ਉੱਥੇ ਆ ਰਿਹਾ, ਜੇ ਤੋਂ ਪਾਸੇ ਹੋ ਕੇ ਗੱਲ ਕਰੀਏ, ਮੇਰਾ ਸਵਾਲ ਵੀ ਲੜਦਾ ਸੀ, ਅੱਛਾ ਲੜਾਈ, ਮੈਂ ਵੀ ਇਸ ਮੰਚ ਤੇ ਕਿਹਾ ਸੀਗਾ ਜਿਹੜੇ ਐਂਕਰ ਵਾਰ-ਵਾਰ ਇਹ ਸਵਾਲ ਕਰਦੇ ਆ ਉਹਨਾਂ ਨੂੰ ਵੀ ਸਰਹੱਦਾਂ ਤੇ ਭੇਜ ਦਿਓ। ਅੱਛਾ ਹੁਣ ਸਵਾਲ ਇਹ ਹੈ ਕਿ ਬੰਦੇ ਮਰੇ ਕਿੰਨੇ ਪਾਕਿਸਤਾਨ ਤੇ ਜਿਹੜੀ 에ਅਰ ਸਟ੍ਰਾਈਕ ਕੀਤੀ ਬੜੀ ਸਕਸੈਸਫੁਲ ਕੀਤੀ, ਮੇਰੇ ਕੋਲ ਤੇ ਕੋਈ ਥਰਮਾਮੀਟਰ ਨਹੀਂ, ਨਾ ਹੀ ਦੇਸ਼ ਦੇ ਕਿਸੇ ਹੋਰ ਵਾਸੀ ਕੋਲ ਕੋਈ ਥਰਮਾਮੀਟਰ। ਤੁਸੀਂ ਪਾਕਿਸਤਾਨ ਬਹੁਤ ਵਾਰ ਗਏ ਹੋ, ਪਾਕਿਸਤਾਨ ਦਾ ਮੀਡੀਆ ਕਿਸ ਤਰੀਕੇ ਨਾਲ ਕੰਮ ਕਰਦਾ ਹੈਗਾ, ਪਾਕਿਸਤਾਨ ਜਿਹੜੀ ਜੇ ਉੱਥੋਂ ਦੱਸ ਰਿਹਾ ਕਿਤੇ ਉਹ ਕੁਛ ਲੁਕੋ ਤਾਂ ਨਹੀਂ ਰਿਹਾ? ਨਹੀਂ, ਮੇਰੀ ਜਿਹੜੀ ਗਿਣਤੀ ਹੈ ਨਾ ਮਰਨ ਵਾਲਿਆਂ ਦੀ, ਮੈਂ ਉਹਦੀ ਗੱਲ ਕਰਨਾ ਚਾਹੁੰਦਾ। ਉਹਦੇ ਵਿੱਚ ਕੀ ਹੋਇਆ, ਸਾਡੇ ਜਿਹੜੇ ਫੋਰਨ ਸੈਕਟਰੀ ਹੈ ਸਭ ਤੋਂ ਪਹਿਲੀ ਉਹਨਾਂ ਨੇ ਇੱਕ ਛੋਟੀ ਜਿਹੀ ਸਟੇਟਮੈਂਟ ਦਿੱਤੀ ਇਸ ਸਟ੍ਰਾਈਕਸ ਤੋਂ ਬਾਅਦ ਉਹਨਾਂ ਨੇ ਦਿੱਲੀ, ਔਰ ਉਸ ਵਿੱਚ ਉਹਨਾਂ ਨੇ ਕਿਹਾ, ਇੱਕ ਪੇਜ ਦੀ ਸੀ ਉਹਦੇ ਆਖਰੀ 2 ਪੇਜਾਂ 'ਚ ਖਬਰ ਸੀ, ਆਖਰੀ 2 ਪੈਰਿਆਂ 'ਚ ਉਹਨਾਂ ਨੇ ਕਿਹਾ ਵੀ ਸਾਡੇ ਇਹ ਸਟ੍ਰਾਈਕ ਸਕਸੈਸਫੁਲ ਸੀਗੀਆਂ, ਇਹ ਪ੍ਰੀਐਂਟਿਵ ਸੀਗੀਆਂ, ਅਸੀਂ ਇਸ ਲਈ ਲੀਆਂ ਵੀ ਸਾਡੇ 'ਤੇ ਕੋਈ ਹਮਲਾ ਕਰਨ ਲਈ ਅਸੀਂ ਉਹਦੇ ਬਚਾਓ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਬਹੁਤ ਸਾਰੇ ਸਵਾਲ ਬੜਾ ਸਿੰਪਲ ਆ, ਫਿਰ ਆ ਗਿਆ 200, ਫਿਰ ਆ ਗਿਆ 250। ਇੰਡੀਅਨ ਮੀਡੀਆ ਤੁਸੀਂ ਕਹਿ ਰਹੇ ਹੋ ਵੰਡਿਆ ਗਿਆ,
पाकिस्तान के मीडिया ने जो जानकारी दी उस पर विश्वास कर ली अखा बंद करके। दूजा सवाल मेरा नाल ये ले लो कि जो इंटरनेशनल मीडिया जिन्होंने वैसटर्न मीडिया कहा जा रहा है कि उन्होंने गलते यकीन कर ली, किसकी गलते यकीन करिए दस दो। देखो इवें है, सानू तो यकीन करना पेगा इंटरनेशनल मीडिया से कर लाँगे असी, पाकिस्तान ने तो डिनाई करना ही है कि होया कुछ नहीं, तो उन्होंने मीडिया ने तो इस गल भी कहना कि कोई टारगेट पर जी नहीं अटैक हो सकिया। पर जेड़ा साडा मीडिया पिछले दो दिनों एक इंडियन एक्सप्रेस खबर आई है, एक आज ट्रिब्यून च आई है, उदे विच उन्होंने सरकारी सूत्रां ते फौज दे सूत्रां लई लिखिया कि उत्थे कोई 70 टैररिस्ट जा अतवादी सीगे, उदे नाल उन्होंने ट्रेनर सीगे, एक लेफ्टिनेंट कर्नल सीगा ते ISI दा सीगा वगैरह वगैरह, ते उदे विचों एक ने लिखा कोई 30 दे करीब मरे। हुण जदों तुसी 350 कह दिंदे हो तो विदेशी जिहड़े ने जे उत्थे 350 बंदे है ही नहीं, विदेशियों को भी बड़े सोर्सिज होंदे, गिणती भी होई होनी है उत्थे कुछ होया, वह फिर उन्होंने साड़ी बड़ी हसोहीणी गल बनती है कि असी 350 बंदा कह के असी कि इकली 40 बंदे मारते, इकली असी 30 बंदियां दा बदला ला लीए। असी आप साडा मीडिया साडे देश नूं हसोहीणी अवस्था विच दुनिया दे सारी विच सारे मीडिया ही जिम्मेवार है। ये साडे देश दी पोलिटिकल लीडरशिप जिहड़ी सत्ताधारी पार्टी है और साडे देश दे जिहड़े एंकर हन जिहड़े बिके होए हैं जिन्हां दी जबान हर वेले वो लड़ाई अटैक करो लड़ाई करनी चाहीदी है लड़ाई करनी चाहीदी है, सो वो जिम्मेवार हैं कि उन्होंने जे कोई अनअफिशियली जो गलत फिगर जो गलत दे रहा उन्होंने हुण देश का कोई नहीं, उन्होंने एक सरकार वालों गुप्त रूप में मिलियां झूठी इनफॉर्मेशन जिहड़ी प्रोपेगंडा है जिहड़ी डिसइनफॉर्मेशन है ਉਹ ਉਹਨੂੰ ਫੈਲਾ ਰਹੇ ਨੇ ਸਾਰੀ ਦੁਨੀਆ 'ਚ ਅਤੇ ਦੇਸ਼ ਦਾ ਨਾਮ ਬਦਨਾਮ ਕਰਾ ਰਹੇ। ਇੱਕ ਛੋਟਾ ਜਿਹਾ ਹੋਰ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਮੈਂ ਇਸ ਮੰਚ ਤੋਂ ਇਹ ਗੱਲ ਜ਼ਿੰਮੇਵਾਰ ਨਾਲ ਕਹਿਣਾ ਚਾਹੁੰਦਾ ਕਿ ਅਸੀਂ ਜਿੰਨੇ ਵਾਰ ਵੀ ਪੁਲਵਾਮਾ ਹਮਲੇ ਤੋਂ ਬਾਅਦ ਡਿਬੇਟਸ ਕੀਤੀਆਂ ਇਸ ਚੈਨਲ ਨੇ ਕਦੇ ਵੀ ਜੰਗ ਤਖ਼ਤ ਦਾ ਨਾਮ ਨਹੀਂ ਲਿੱਤਾ। ਇਸ ਚੈਨਲ ਨੇ ਵਾਰ ਵਾਰ ਇਹ ਗੱਲ ਕਹੀ ਹੈ ਕਿ ਜੰਗ ਮਸਲੇ ਦਾ ਹੱਲ ਨਹੀਂ ਹੈਗਾ, ਇੱਥੋਂ ਕਦੇ ਵੀ ਇਹ ਕੋਈ ਗਿਣਤੀ ਨਹੀਂ ਦੱਸੇਗੀ ਕਿਸੇ ਵੀ ਚੀਜ਼ ਦੀ, ਜੇ ਦੱਸੀ ਜਾਂਦੀ ਤਾਂ ਅਸੀਂ ਤੁਹਾਨੂੰ ਦਾਅਵੇ ਨਾਲ ਉਹ ਚੀਜ਼ਾਂ ਦੱਸਦੇ, ਜੋ ਸਾਡੇ ਕੋਲ ਜਾਣਕਾਰੀ ਨਹੀਂ ਸੀ ਅਸੀਂ ਤੁਹਾਨੂੰ ਨਹੀਂ ਦੱਸੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੋਨਾਂ ਮੁਲਕਾਂ ਦੇ ਵਿਚਾਲੇ ਰਿਸ਼ਤੇ ਸਦਭਾਵਨਾ ਵਾਲੇ ਹੋਣ, ਸ਼ਾਂਤੀ ਵਾਲੇ ਹੋਣ, ਜੰਗ ਮਸਲੇ ਦਾ ਹੱਲ ਨਹੀਂ ਪਰ ਦਹਿਸ਼ਤਗਰਦ ਦਾ ਖਾਤਮਾ ਕਰਨ ਦੇ ਲਈ ਜੰਗ ਜਿਹੜੀ ਲੜਨੀ ਚਾਹੀਦੀ ਦੋਨਾਂ ਮੁਲਕਾਂ ਨੂੰ ਇਕੱਠੇ ਹੋ ਕੇ, ਉਸ ਲਈ ਕੌਣ ਅੱਗੇ ਆਵੇਗਾ, ਕਿਹੜੀ ਤੇਰੀ ਭੂਮਿਕਾ ਨਿਭਾਵੇਗੀ, ਉਸ ਵਿੱਚ ਮੀਡੀਆ ਦੀ ਕੀ ਭੂਮਿਕਾ ਹੁੰਦੀ ਹੈ, ਚਾਹੇ ਇੰਟਰਨੈਸ਼ਨਲ ਮੀਡੀਆ ਹੋਵੇ ਚਾਹੇ ਦੋਨਾਂ ਮੁਲਕਾਂ ਦਾ ਮੀਡੀਆ ਹੋਵੇ, ਉਸ ਮਾਮਲੇ ਵਿੱਚ ਮੀਡੀਆ ਨੇ ਕੀ ਭੂਮਿਕਾ ਨਿਭਾਈ ਹੈਗੀ ਆ, ਉਸ 'ਤੇ ਚਰਚਾ ਕਰਨੀ ਬਣਦੀ ਹੈਗੀ ਆ। ਸਵਾਲ ਜੇ ਮੀਡੀਆ 'ਤੇ ਚੁੱਕਿਆ ਜਾਂਦਾ ਹੈਗਾ ਤਾਂ ਹੋ ਸਕਦਾ ਕਿ ਉਹ ਸਵਾਲ ਹੈ ਜਿਹੜੇ ਇਕੱਲੇ ਸਵਾਲ ਰਹਿ ਜਾਣ, ਪਰ ਜਦੋਂ ਸਵਾਲ ਵਿਰੋਧੀ ਚੱਕਦੇ ਆ ਫਿਰ ਉਸ ਨੂੰ ਦੇਸ਼ ਧਰੋਹੀ ਦਾ ਖਿਤਾਬ ਦਿੱਤਾ ਜਾਂਦਾ ਹੈਗਾ। ਬ੍ਰੇਕ ਤੋਂ ਵਾਪਸ ਆਵਾਂਗੇ, ਦੇਸ਼ ਧਰੋਹੀ ਅਤੇ ਰਾਸ਼ਟਰਵਾਦੀ ਹੋਣ ਦੀਆਂ ਜਿਹੜੇ ਇਹ ਸਰਟੀਫਿਕੇਟ ਹੈ ਇਹ ਵੰਡੇ ਕਿਉਂ ਜਾ ਰਹੇ ਹੈਗੇ? ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਹਵਾਈ ਹਮਲੇ 'ਤੇ ਅੰਕੜਾ ਦੇਣ ਵਾਲੇ 'ਤੇ ਸਬੂਤ ਮੰਗਣ ਵਾਲੇ ਦਾ ਟਾਰਗੇਟ ਕੀ ਹੈ? ਮਨ ਸਿੰਘ ਕੰਗ ਜੀ, ਹੁਣ ਚਰਚਾ ਇੱਥੇ ਪਹੁੰਚ ਗਈ ਹੈਗੀ ਹੈ ਕਿ ਸਾਰਾ ਕੁਛ ਆਪਦੇ ਕੋਲੋਂ ਲਾ ਦਿਓ ਅਤੇ ਮੀਡੀਆ 'ਤੇ ਸਿੱਟ ਦਿਓ, ਦੂਸਰਾ ਇਹ ਬੜਾ ਅਨਫੋਰਚੁਨੇਟ ਗੱਲ ਹੈ, ਕੁਛ ਪੋਲੀਟੀਕਲ ਲੋਕ ਰਾਜਨੀਤੀਕਰਨ ਇਹਦਾ ਵਾਕਈ ਕਰ ਰਹੇ, ਜਿਹ 'ਚ ਸਾਡੀ ਪਾਰਟੀ ਦੇ ਵੀ ਕੁਛ ਲੀਡਰ ਜ਼ਿੰਮੇਵਾਰ ਹੈ, ਈਵਨ ਜਿਹੜਾ ਮਨਜੀਤ ਸਿੰਘ ਜਿਹੜਾ ਜ਼ਿਕਰ ਕੀਤਾ ਮੈਂ ਉਹਦੇ ਨਾਲ ਸਹਿਮਤ ਹੈ, ਇਹ ਬੜੀ ਮੰਦਭਾਗੀ ਗੱਲ ਹੈ। ਅਲਟੀਮੇਟਲੀ ਸਾਨੂੰ ਡਿਫੈਂਸ ਫੋਰਸਿਸ ਦੀ ਜਿਹੜੀ ਸਟੇਟਮੈਂਟ ਹੈ ਉਹਦੇ ਨਾਲ ਜਾਣਾ ਚਾਹੀਦਾ। ਹਾਂ, ਅਸੀਂ ਉੱਥੇ ਸਟ੍ਰਾਈਕ ਕੀਤੀ ਹੈ, ਇਹ ਸਾਡੀ ਅਚੀਵਮੈਂਟ ਹੈ, ਠੀਕ ਹੈ, ਲੇਕਿਨ ਇਹਦਾ ਰਾਜਨੀਤੀਕਰਨ ਸਾਰੇ ਹੀ ਕਰ ਰਹੇ ਐਵੇਂ ਮੈਂ ਕਹਾਂ ਵੀ ਇੱਕ ਕਰ ਰਹੇ ਆ। ਆਪਾਂ ਥੋੜ੍ਹਾ ਜਿਹਾ ਸਪੈਸੀਫਿਕ ਕਰ ਦਈਏ ਇਹਨੂੰ ਜੀ, ਵੀ ਜੋ ਏਅਰ ਚੀਫ ਮਾਰਸ਼ਲ ਨੇ ਕਿਹਾ ਵੀ ਸਟ੍ਰਾਈਕ ਕੀਤੀ ਹੈ, ਅਸੀਂ ਉਹਦਾ ਟਾਰਗੇਟ ਹਿੱਟ ਕੀਤਾ, ਉਸ ਸਟੇਟਮੈਂਟ ਦੇ ਨਾਲ ਸਾਨੂੰ ਜਾਣਾ ਚਾਹੀਦਾ, ਸਾਨੂੰ ਇਹ ਬਿਲਕੁਲ ਨਹੀਂ ਕਹਿਣਾ ਚਾਹੀਦਾ ਅਸੀਂ ਕਿੰਨੇ ਮਾਰੇ। ਬਿਲਕੁਲ, ਮੈਂ ਕਹਿੰਦਾ ਜਦੋਂ ਤੱਕ ਸਰਕਾਰ ਜਾਂ ਏਅਰ ਚੀਫ ਮਾਰਸ਼ਲ ਆਪਦੇ ਮੂੰਹ ਨਹੀਂ ਕਹਿੰਦਾ, ਮੈਂ ਕਿਹਾ ਵੀ ਡਿਫੈਂਸ ਫੋਰਸ ਜਿਹੜੀ ਸਟੇਟਮੈਂਟ ਦਿੰਦੀ ਸਾਨੂੰ ਉਹਦੇ ਨਾਲ ਜਾਣਾ ਚਾਹੀਦਾ, ਇਹ ਉਹਨਾਂ ਦਾ ਹੀ ਅਚੀਵਮੈਂਟ ਹੈ, ਉਹਨਾਂ ਦਾ ਹੀ ਟਾਰਗੇਟ ਸੀ। ਲੇਕਿਨ ਕੀ ਹੁੰਦਾ ਕੇਪੀ ਜੀ, ਰਾਜਨੀਤਿਕ ਇਲੈਕਸ਼ਨ ਦਾ ਮਾਹੌਲ ਹੈ, ਰਾਜਨੀਤਿਕ ਮੰਚ 'ਤੇ ਲੋਕ ਜੋਸ਼ ਆ ਕੇ ਕਈ ਗੈਰ ਜ਼ਿੰਮੇਵਾਰਾਂ ਨਾਲ ਗੱਲ ਕਰ ਜਾਂਦੇ, ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਹੁੰਦਾ ਆਇਆ, ਇਹ ਅਨਫੋਰਚੁਨੇਟ ਹੈ। ਮੈਂ ਇਹ ਕਹਿੰਦਾ, ਮੈਂ ਇੱਕ ਕੋਈ ਇਸ ਚੀਜ਼ ਨੂੰ ਦਾਦ ਨਹੀਂ ਦੇ ਰਿਹਾ ਜਾਂ ਇਹਨੂੰ ਮੈਂ ਬਹੁਤ ਪ੍ਰੇਜ਼ ਨਹੀਂ ਕਰ ਰਿਹਾ,
लेकिन यह साडे वास्ते मंदभागी गल है। लेकिन अल्टीमेटली जिस तरह सारे ने कहा भी मीडिया जिहड़ा अपना रोल उन्हूं पोलीटिकल पार्टी प्रैशर करके, मीडिया की कोई क्रैडिबिलिटी नहीं है। मैं एक पोलीटिकल वर्कर है, मैं एक पार्टी ने जुड़िया, लेकिन मेरी अपनी क्रैडिबिलिटी है। जिहड़ी गल बिल्कुल गलत है तो मैं उन्हूं गलत कहूँगा और मैनूं कहनी चाहिए है कि मीडिया एक बहुत वड्डा आधार है, उहदा बहुत वड्डा रोल है। जवाब जरूर लेने बनते हैं। सवाल यह है, एक मीडिया ही सवाल कर रहा कि जवाब जे देना चाहिए, जे तुसी देश नूं नहीं जवाब देना चाहते अज की तरीक अंदरूनी सुरक्षा का मामला भी हो सकता है कि सर्व पार्टी बैठक सद के उन्होंने थोड़ा जिहा ब्रीफ कर देंगे भी तुम भाई अंत बयानबाजी ना करो, देश की अंदरूनी सुरक्षा का मसला हैगा कि इन मसला नजिठा जा सकता है। सर्व पार्टी मीटिंग सदी गई थी, हाँ उस प्राइम मिनिस्टर ने चेयर नहीं किया, फॉरन मिनिस्टर ने किया। ठीक है, पहली बार अज जी तुम मैं दिखाई है टीवी पर, अमित शाह ने कहा है भी 250 आतंकवादी मारते, हजे तक किसी भी मैं कहना भी किसी जिम्मेवार लीडर ने, वाकई किसी जिम्मेवार लीडर ने कोई आंकड़ा नहीं दिता सी। अज उन्होंने अगर दिता है तो हो सकता उनको कोई इनफॉर्मेशन हो, पाकिस्तान दिखाना चाहते लड़ाई लड़न योग है, पर उत्थे अमित शाह जी कह रहे 250 मारे अतवादी, पूरी कॉन्फिडेंशियल गल्लां होंदियां, स्ट्राइक्स होंदियां रहिंदियां, आर्मी दियां कॉन्फिडेंशियल गल्लां होंदियां देश दियां, ए एवें नहीं हुंदा भी 250 बंदा मारिया, ਉਹ ਇਹਨਾਂ ਦੇ ਆਪਸ ਬਿਆਨ ਹੀ ਨਹੀਂ ਮਿਲਦੇ ਸਰ। ਇਹ ਗੱਲ ਨਹੀਂ, ਗੱਲ ਦਾ ਇਹ ਬਹੁਤ ਸੀਰੀਅਸ ਹੈ ਜੀ, ਬਹੁਤ ਸੀਰੀਅਸ ਗੱਲ ਹੈਗੀ ਹੈ ਕਿ ਪੀ ਸਮਝੋ ਗੱਲ ਨੂੰ। ਹਾਂਜੀ, ਟੋਟਲੀ ਪੋਲੀਟੀਕਲੀ ਬੈਨੀਫਿਟ ਲੈਣਾ ਚਾਹੁੰਦੇ ਆ ਜੀ। 에ਅਰ ਮਾਰਸ਼ਲ ਦਾ ਚੀਫ 에ਅਰ ਮਾਰਸ਼ਲ ਹੈਗਾ ਆ, ਫੌਜਾਂ ਦੇ ਕੋਈ ਵੀ ਜਿਹੜਾ ਸੀਨੀਅਰ ਆਫੀਸਰ ਹੈਗਾ, ਹੈੱਡ ਹੈਗਾ, ਉਹ ਕਹਿ ਰਿਹਾ ਸਾਡੇ ਕੋਲ ਤਾਂ ਫਿਗਰ ਹੈ ਹੀ ਨਹੀਂ, ਹੈ ਨਹੀਂ ਕੋਈ ਫਿਗਰ, ਕਹਿ ਰਿਹਾ ਹੈ ਨਹੀਂ, ਅਸੀਂ ਕੋਈ ਬਲੀਵ ਇਟ, ਸੁਣੋ ਸੁਣੋ ਨਹੀਂ ਸਵੈ ਸਾਹਿਬ, ਸਵੈ ਸਾਹਿਬ ਸਰਕਾਰ ਦਾ ਇੱਕ ਮਿੰਟ ਸਵੈ ਸਾਹਿਬ, ਉਹਨਾਂ ਨੇ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਿਹਾ ਸੀਗਾ ਵੀ ਇਹ ਸਰਕਾਰ ਦਾ ਪੈਰੋਗ੍ਰੇਟਿਵ ਹੈਗਾ, ਵੀ ਉਹ ਅੱਜ ਉਹਨਾਂ ਨੇ ਕਿਹਾ ਹੈਗਾ ਸਾਡਾ ਕੰਮ ਟਾਰਗੇਟ ਹਿੱਟ ਕਰਨਾ ਹੈਗਾ। ਅਸੀਂ ਪ੍ਰੀ ਮੈਚੋਰ ਡਿਸੀਜਨ ਤਾਂ ਨਹੀਂ ਲੈ ਰਹੇ ਵਿਰੋਧੀ ਪਾਰਟੀਆਂ, ਨਹੀਂ ਨਹੀਂ ਜਲਦਬਾਜ਼ੀ, ਮੈਂ ਤਾਂ ਇਹੀ ਤੋਂ ਇਸ ਸਵਾਲ ਤੇ ਆ ਰਿਹਾ ਕਿ ਪ੍ਰੀ ਮੈਚੋਰ ਡਿਸੀਜਨ ਜਿਹੜਾ ਵਿਰੋਧੀ ਪਾਰਟੀਆਂ ਨਹੀਂ ਲੈ ਰਹੀਆਂ, ਪ੍ਰੀ ਮੈਚੋਰ ਡਿਸੀਜਨ ਕੌਣ ਲੈ ਰਿਹਾ ਹੈ, ਇਹਦੇ ਸਿਆਸਤ ਕੌਣ ਕਰ ਰਿਹਾ, ਜਦੋਂ ਫੌਜ ਦੇ ਮੁਖੀ ਨਹੀਂ ਗੱਲ ਕਰ ਰਹੇ, ਜਦੋਂ ਪ੍ਰਧਾਨ ਮੰਤਰੀ ਗੱਲ ਨਹੀਂ ਕਰ ਰਿਹਾ, ਤਾਂ ਬੀਜੇਪੀ ਦਾ ਪਾਰਟੀ ਪ੍ਰੈਜ਼ੀਡੈਂਟ ਉਹਨੂੰ ਕਿਹਨੇ ਫੀਡ ਕੀਤਾ ਹੈ? ਉਹ ਇੱਦਾਂ ਨਹੀਂ ਹੁੰਦਾ ਕਿਸੇ ਫੀਡ ਨਾ ਕੀਤਾ ਹੋਵੇ, ਜਾਂ ਤਾਂ ਉਹਨੂੰ ਇਮਰਾਨ ਖਾਨ ਫੀਡ ਕਰ ਸਕਦਾ ਹੈ, ਜਾਂ ਉਹਨੂੰ ਬਾਜਵਾ ਪਾਕਿਸਤਾਨ ਦਾ ਜਨਰਲ ਆਰਮੀ ਫੀਡ ਕਰ ਸਕਦਾ ਹੈ, ਉਹ ਦੇਸ਼ ਦੀ ਸੰਸਦ ਵਿੱਚ ਵੀ ਜਾਂਦੇ ਨਹੀਂ ਜੀ, ਮੈਂ ਪਾਰਲੀਮੈਂਟ ਦੇ ਵਿੱਚ, ਹਾਂ ਮੈਂ ਤੁਹਾਨੂੰ ਸਾਨੂੰ ਤਾਂ ਇੱਕ ਮੇਰੀ ਗੱਲ ਸੁਣੋ, ਐਕਟਿਵ ਕੈਪੈਸਿਟੀ ਦੇ ਵਿੱਚ ਫੋਰਸਿਸ ਨੇ ਜਿਹੜਾ ਫੀਡ ਕਰਨਾ ਹੁੰਦਾ ਹੈ, ਫੀਡਬੈਕ ਦੇਣੀ ਹੁੰਦੀ ਹੈ, ਇਨਫੋਰਮ ਕਰਨਾ, ਜਾਂ ਤਾਂ ਪ੍ਰੈਜ਼ੀਡੈਂਟ ਨੂੰ ਦੇਣਾ ਹੁੰਦਾ ਹੈ, ਜਾਂ ਪ੍ਰਧਾਨ ਮੰਤਰੀ ਨੂੰ ਦੇਣਾ ਹੁੰਦਾ, ਜਾਂ ਹੋਮ ਮਿਨਿਸਟਰ ਨੂੰ ਦੇਣਾ ਹੁੰਦਾ ਹੈ, ਕਿਸੇ ਪਾਰਟੀ ਦੇ ਪ੍ਰੈਜ਼ੀਡੈਂਟ ਨੂੰ ਨਹੀਂ। ਮੈਂ ਉਹਦਾ ਜਵਾਬ ਅਮਿਤ ਸ਼ਾਹ ਗਵਰਨਮੈਂਟ ਦਾ ਹਿੱਸਾ ਨਹੀਂ ਹੈ, ਇਸ ਲਈ ਅਸੀਂ ਕਹਿ ਰਹੇ ਹਾਂ ਕਿ ਇਸ ਤੇ ਜਿਹੜੀ ਇਹਦੇ ਤੇ ਸਿਆਸਤ, ਤੁਸੀਂ ਵੇਟ ਕਰ ਲਓ ਨਾ, ਅੱਜ ਉਹਨਾਂ ਦੀ ਸਟੇਟਮੈਂਟ ਮੈਂ ਵੀ ਕਰਨ ਦੇਖਾਂ, ਉਹ ਜਾਣਕਾਰੀ ਅਮਿਤ ਸ਼ਾਹ ਕਿਉਂ ਨਹੀਂ ਵੇਟ ਕੀਤੀ, ਉਹ ਪ੍ਰੈਜ਼ੀਡੈਂਟ ਹੈ, ਉਹਨੇ ਕਿਸੇ ਜ਼ਿੰਮੇਵਾਰੀ ਦਿੱਤੀ, ਉਹਨੂੰ ਇਹਦਾ ਜਵਾਬ ਦੇਣਾ ਪਊਗਾ, ਗਵਰਨਮੈਂਟ ਦਾ ਹਿੱਸਾ ਨਹੀਂ ਹੈ ਉਹ, ਮੈਂ ਕਹਿੰਦਾ ਉਹਨਾਂ ਦਾ ਜਵਾਬ, ਫਿਰ ਵੀ ਉਹਨਾਂ ਦੀ ਸਟੇਟਮੈਂਟ ਮਾਇਨੇ ਰੱਖਦੀ ਆ, ਉਹਨੂੰ ਜਵਾਬ ਦੇਣਾ, ਇਸੇ ਕਰਕੇ ਮੈਂ ਕਹਿੰਦਾ ਇਹ ਖਤਰਨਾਕ ਗੱਲ, ਇਸੇ ਕਰਕੇ ਇਹਨੂੰ ਫੀਡ ਕੌਣ ਕਰ ਰਿਹਾ ਹੈ? ਕੰਗ ਜੀ ਸਾਰੇ ਦੇਸ਼ ਦੇ ਪ੍ਰਿੰਟ ਮੀਡੀਆ ਨੇ ਤੇ ਇਲੈਕਟ੍ਰੋਨਿਕ ਮੀਡੀਆ ਨੇ ਨੰਬਰ 300 ਤੋਂ ਲੈ ਕੇ 350 ਤੱਕ ਅਗਲੇ ਦਿਨ ਦਿੱਤਾ, ਉਹ ਜੇ ਸਾਰਿਆਂ ਨੇ ਦਿੱਤਾ ਤੇ ਕਿਤੇ ਉਹਨਾਂ ਕਿਤੇ ਉਹ ਖਬਰ ਸਾਰਿਆਂ ਨੇ ਨਹੀਂ ਦਿੱਤਾ, ਪ੍ਰਸ ਸਮਝੀ ਸੀ, ਸਾਰਿਆਂ ਨੇ ਪ੍ਰਿੰਟ ਸਾਰਿਆਂ ਨੇ ਨਹੀਂ ਦਿੱਤਾ, ਨਹੀਂ ਸਾਰਿਆਂ ਨੇ ਨਹੀਂ ਦਿੱਤਾ, ਸਾਰਿਆਂ ਨੂੰ ਇੱਕੋ ਕਟਹਿਰੇ 'ਚ ਨਾ ਖੜਾ ਕਰੋ ਪਲੀਜ਼, ਮੈਂ ਕਹਿੰਦਾ ਮੇਰੀ ਬੇਨਤੀ ਹੈ, ਪ੍ਰਿੰਟ ਮੀਡੀਆ ਦੀ ਮੈਂ ਗੱਲ ਕਰ ਰਿਹਾ, ਕਾਫੀਆਂ ਨੇ ਦਿੱਤਾ, ਇਹ ਕਹ ਲੋ ਕਾਫੀਆਂ ਨੇ ਦਿੱਤਾ, ਮੈਂ ਪ੍ਰਿੰਟ ਮੀਡੀਆ ਨੂੰ ਫੀਡ ਕਿਹਨੇ ਕੀਤਾ, ਕਿਤੇ ਖਬਰ ਰਿਲੀਜ਼ ਹੋਈ ਹੈ, ਕਿਤੇ ਨਾ ਕਿਤੇ ਤੇ ਕਾਮਨ ਖਬਰ ਗਈ ਹੈ, ਜਿੱਥੇ ਕਿਤੇ 300 ਇੱਕ ਚੀਜ਼ ਸਾਨੂੰ ਮੰਨਣੀ ਪਊਗੀ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਮੀਡੀਆ ਵੀ ਬਿਨਾਂ ਗੱਲ ਤੋਂ ਖਬਰ ਤਾਂ ਨਹੀਂ ਦਊਗਾ ਨਾ, ਕਿੱਥੋਂ ਗਈ, ਜੇ ਉਹ ਖਬਰ ਵੈਰੀਫਾਈਡ ਨਹੀਂ ਸੀ ਤੁਸੀਂ ਕਿਉਂ ਲੋਕਾਂ ਨੂੰ ਮਿਸਗਾਈਡ ਕਰਦੇ ਆ? ਇਸ ਕਰਕੇ ਕਿਤੇ ਨਾ ਕਿਤੇ ਲਾਹਾ ਲੈਣ ਦਾ ਤੇ ਸਾਫ਼ ਹੁਣ ਸਾਫ਼ ਨਜ਼ਰ ਆ ਹੀ ਰਿਹਾ
तो जिहड़ा सवाल तुसी कर रहे सी ना, देखो साडी जिहड़े आ पाकिस्तान नाल रिलेशन जां साडी जिहड़े नेबर कंट्री दे रिलेशन किस गल ते होने चाहिए, ये नहीं कि एक दूजे नाल नफरत ते लड़ाई दे उत्ते हवा दे के तुसी अपने देश दे विच चार वोटां इकट्ठियां करो ते राज सत्ता च आ जाओ। सानू कोई इंट्रस्ट नहीं किसी ना किसी ने राज करना, मोदी जी करन जां कोई राहुल करे जां कोई होर तीसरा करे जां चौथा करे, कोई देश नू कोई उहदा फर्क नहीं पैंदा। राज करो किसी सही मुद्दियां दे उत्ते और लोकां दे फायदे। हुण जिहड़े दुश्मन की गल कहिंदे आ, साडा साडी सांझा दुश्मन के पी सिंह की आ, साडा सांझा दुश्मन आ अतवाद, दहशतवाद, गरीबी, अनपढ़ता, बेरोजगारी। ਤੁਸੀਂ ਸਾਂਝ ਪਾਓ, ਇੱਕ ਦੂਜੇ ਦੇ ਨੇੜੇ ਆਓ ਔਰ ਰਲ ਕੇ ਇਹਨਾਂ ਚੀਜ਼ਾਂ। ਮੈਂ ਉਸ ਸਵਾਲ ਤੇ ਰਹਿਣਾ ਚਾਹੁੰਦਾ ਇੱਕ ਮਿੰਟ, ਮਾਲੂ ਸਿੰਘ, ਤੁਸੀਂ ਕਹਿ ਰਹੇ ਹੋ ਕਿ ਮੀਡੀਆ ਨੇ ਗਲਤ ਅੰਕੜੇ ਪੇਸ਼ ਕੀਤੇ, ਕੁਝ ਹਿੱਸੇ ਮੇਰਾ ਸਵਾਲ ਹੈ ਮਾਲੂ ਸਿੰਘ, ਹਫ਼ਤਾ ਭਰ ਤੁਸੀਂ ਉਸ ਤੇ ਚੁੱਪ ਰਹੇ, ਉਸ ਮੀਡੀਆ ਨੂੰ ਤੁਸੀਂ ਕੰਡੈਮ ਕਿਉਂ ਨਹੀਂ ਕੀਤਾ ਕਿ ਤੁਸੀਂ ਮਜ਼ੇ ਲੈ ਰਹੇ ਸੀ ਵੀ ਤੁਹਾਡਾ ਵੋਟ ਬੈਂਕ ਵਧਦਾ ਜਾ ਰਿਹਾ? ਤੁਸੀਂ ਉਦੋਂ ਕੰਡੈਮ ਕਿਉਂ ਨਹੀਂ ਕੀਤਾ ਗਾ? ਨਾ ਉਹਦਾ ਸਪੋਰਟ ਤੁਸੀਂ ਕੰਡੈਮ ਕਰਦੇ ਵੀ ਭਾਈ ਜਿਹੜੇ ਤੁਸੀਂ ਅੰਕੜੇ ਦੱਸਦੇ ਪਿਓ ਗਲਤ ਅੰਕੜੇ ਆ, ਆਲੂ ਵਾਲੇ ਤੁਸੀਂ ਬਿਆਨ ਦੇਣੇ ਬੰਦ ਕਰਤੇ ਸੀਗੇ। ਆਲੂ ਵਾਲੇ ਸਾਹਿਬ ਨੇ ਕੀ ਕਿਹਾ? ਇਹੀ ਤੇ ਕਿਹਾ ਵੀ ਸਾਡੇ ਕੋਈ ਅੰਕੜਾ ਨਹੀਂ, ਅਮਿਤ ਸ਼ਾਹ ਨੇ ਕੱਟ ਕਰਤਾ, ਉਹ ਸਰਕਾਰ ਦਾ ਹਿੱਸਾ ਨਹੀਂ ਹੈ। ਨਹੀਂ ਹੁਣ ਸੱਚ ਕੌਣ ਬੋਲਦਾ ਪਿਆ? ਐਸਐਸ ਆਲੂ ਵਾਲੀਆ, ਅਮਿਤ ਸ਼ਾਹ, ਧਰੋਆ ਸਾਹਿਬ, ਸੱਚ ਕੌਣ ਬੋਲਦਾ ਪਿਆ? ਨਹੀਂ ਨਹੀਂ ਨਹੀਂ, ਮੈਨੂੰ ਉਸ ਸਵਾਲ ਦਾ ਜਵਾਬ ਦੇ। ਦੇਖੋ ਜਿਹੜੀ ਅਮਿਤ ਸ਼ਾਹ ਦੀ ਸਟੇਟਮੈਂਟ ਹੈ, ਮੈਂ ਤੇ ਕਹੂੰਗਾ ਵੀ ਜੋ ਡਿਫੈਂਸ ਫੋਰਸਿਸ ਕਹਿ ਰਹੀਆਂ ਉਹੀ ਸੱਚ ਹੈ ਅਸਲੀ, ਉਹ ਉਹਨੂੰ ਹੀ ਮੰਨਣਾ। ਇਹਦਾ ਮਤਲਬ ਮੀਡੀਆ ਤੇ, ਜੇ ਮੀਡੀਆ, ਚਲੋ ਮੀਡੀਆ ਤੇ ਤੁਸੀਂ ਚੱਕੜ ਸਿੱਟ ਲਓ, ਮੇਰਾ ਸਵਾਲ ਤੇ ਕੁਛ ਵਰਤ ਤੇ, ਹਾਂ ਕੁਛ ਸਾਰਿਆਂ ਤੇ ਨਹੀਂ ਕਹਿ ਰਿਹਾ, ਕੁਛ ਵਰਤ ਤੇ ਸਿੱਟ ਲਓ, ਬਹੁਤ ਜ਼ਿੰਮੇਵਾਰ ਨਹੀਂ ਹੈਗਾ। ਮੇਰਾ ਸਵਾਲ ਹੈ ਤੁਸੀਂ ਉਸ ਮੀਡੀਆ ਨੂੰ ਕੰਡੈਮ ਕਿਉਂ ਨਹੀਂ ਕੀਤਾ ਜਿਹੜਾ ਮੀਡੀਆ ਗਲਤ ਚਲਾ ਰਿਹਾ ਸੀ? ਅਫਵਾਹ ਫੈਲਾਈ ਗਈ, ਜਿਹੜੀ ਅਫਵਾਹ ਫੈਲਾਈ ਗਈ, ਜਿਹੜੀ ਤੁਸੀਂ ਜਿਹੜੀ ਹੁਣ ਕਹਿ ਰਹੇ ਹੋ ਅਫਵਾਹ ਫੈਲਾਈ ਗਈ, ਉਸ ਮੀਡੀਆ ਨੂੰ ਤੁਸੀਂ ਜ਼ਿੰਮੇਵਾਰ ਕਿਉਂ ਨਹੀਂ ਠਹਿਰਾਇਆ ਉਦੋਂ? ਮੈਂ ਕਿਸੇ ਇੱਕ ਤੁਹਾਡੇ ਲੀਡਰ ਨੇ ਬਿਆਨ ਦਿੱਤਾ ਮੀਡੀਆ ਦੇ ਖਿਲਾਫ ਉਦੋਂ? ਅੱਜ ਤੁਹਾਨੂੰ ਪਤਾ ਵੀ ਹੁਣ ਸਿਆਸਤਦਾਨ ਤੁਹਾਡੇ ਪਿੱਛੇ ਪੈ ਗਏ ਆ, ਵਿਰੋਧੀ ਪਾਰਟੀਆਂ ਪਿੱਛੇ ਪੈ ਗਈਆਂ, ਅੱਜ ਤੁਸੀਂ ਮੀਡੀਆ ਨੂੰ ਕਿਨਾਰੇ ਖੜਾ ਕਰਕੇ ਬਹਿ ਗਏ। ਬੇਸਿਕਲੀ ਇਹ ਫਿਰ ਉਹ ਮੀਡੀਆ ਦੀ ਕੀ, ਮੈਂ ਕਹਿੰਦਾ ਜੀ ਉਹਨਾਂ ਦੀ ਆਈਡੈਂਟੀ ਖਤਮ ਹੋ ਗਈ, ਕ੍ਰੈਡੀਬਿਲਟੀ ਖਤਮ ਹੋ ਗਈ, ਜੋ ਤੁਹਾਡੀ ਗੱਲ ਮੰਨ ਲਈ ਮੈਂ। ਮੇਰਾ ਸਵਾਲ ਹੈ ਤੁਸੀਂ ਉਹਨਾਂ ਨੂੰ ਕੰਡੈਮ ਕਿਉਂ ਨਹੀਂ ਕੀਤਾ ਉਦੋਂ? ਨਹੀਂ, ਮੈਂ ਕੰਡੈਮ ਕਰ ਰਿਹਾ ਨਾ, ਪਰ ਤੁਸੀਂ ਕਹਿ ਰਹੇ ਵੀ ਦੇਸ਼ ਦੀ ਸਿਕਿਉਰਿਟੀ ਦਾ ਮਸਲਾ, ਸਾਡੇ ਵੱਲੋਂ ਕੋਈ ਅੰਕੜਾ ਨਹੀਂ ਹੈਗਾ, ਇਹ ਗਲਤ ਖਬਰਾਂ ਨਾ ਚਲਾਓ। ਮੈਂ ਕੰਡੈਮ ਕਰ ਰਿਹਾ ਨਾ ਇਸੇ ਗੱਲ ਤੇ, ਮਲਵਿੰਦਰ ਜੀ ਇਸ਼ੂ ਇੱਥੇ ਸ਼ੁਰੂ ਕੀਤਾ, ਜਿਹੜਾ ਪੁਆਇੰਟ ਹੈ ਉਹ ਸਮਝੋ ਕੀ ਹੈਗਾ, ਤੁਸੀਂ ਬਹੁਤ ਚੰਗੀਆਂ ਗੱਲਾਂ ਕੀਤੀਆਂ। ਨਹੀਂ ਨਹੀਂ, ਪਹਿਲਾਂ ਮੈਨੂੰ ਤੁਹਾਡੀ ਤਾਰੀਫ ਕਰਨ ਦਿਓ। ਨਹੀਂ ਨਹੀਂ, ਮੇਰੀ ਤਾਰੀਫ ਨਾ ਕਰੋ। ਤੁਸੀਂ ਅੱਜ ਬਹੁਤ ਹੀ ਵਧੀਆ ਗੱਲਾਂ ਕੀਤੀਆਂ, ਤੁਸੀਂ ਇਹ ਵੀ ਕਿਹਾ ਕਿ ਕੁਝ ਪਾਰਟੀ ਦੇ ਬੰਦਿਆਂ ਨੇ ਵੀ ਗਲਤ ਗੱਲਾਂ ਕੀਤੀਆਂ, ਜਦੋਂ ਪਹਿਲਾਂ ਤੁਸੀਂ ਨਾ ਲਿਆ, ਮੈਂ ਉਹਨੂੰ ਸਹਿਮਤ ਹਾਂ, ਬਿਲਕੁਲ ਕਹੀਆਂ, ਬਿਲਕੁਲ ਉਹਨੂੰ ਕੰਡੈਮ ਵੀ ਕੀਤਾ ਸਾਡੇ ਇੱਕ ਮੰਤਰੀ। ਸਾਡਾ ਸਵਾਲ ਕੀ ਹੈ, ਤੁਸੀਂ ਸਾਡੀ ਚਿੰਤਾ ਸਮਝੋ। ਨਹੀਂ, ਜਿਹੜਾ ਅਨਅਟੈਂਡਡ ਮੀਡੀਆ ਜਿਹਨੂੰ ਖੁੱਲ੍ਹਾ ਹੀ ਤੁਸੀਂ ਛੱਡ ਦਿੱਤਾ, ਜੇ ਸਰਕਾਰ ਨੇ ਖੁੱਲ੍ਹਾ ਛੱਡ ਦਿੱਤਾ ਉਹਨੂੰ ਨਹੀਂ ਟੋਕਿਆ, ਤੇ ਦੇਸ਼ ਦੇ ਵਿੱਚ ਅੱਗ ਤੇ ਲਾਉਣ ਨੂੰ ਫਿਰਦੇ ਹੀ ਸੀਗੇ ਉਹ, ਜੋ ਹਾਲਾਤ ਦੇਸ਼ ਦੇ ਅੰਦਰ ਬਣਾ ਤੇ ਸੀ ਮੀਡੀਆ ਨੇ ਦੋ ਦਿਨਾਂ 'ਚ, ਇਸ ਕਰਕੇ ਅਸੀਂ ਕਹਿੰਦੇ ਕਿ ਸਰਕਾਰ ਨੇ ਉਹਨੂੰ ਕੰਡੈਮ ਕਿਉਂ ਨਹੀਂ ਕੀਤਾ? ਸੰਖੇਪ ਜਵਾਬ ਦੇ, ਫਿਰ ਮੈਂ ਬ੍ਰੇਕ ਲੈਣਾ। ਚੰਚਲ ਨੋਟ, ਇਹ ਜਿਹੜਾ ਇਹ ਸਟ੍ਰਾਈਕ ਤੇ ਮੀਡੀਆ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਗਈ ਆ, ਸਿਆਸਤਦਾਨਾਂ ਨੇ ਆਪਣੀਆਂ ਵੋਟਾਂ ਲਈ ਰਸਤਾ ਤਿਆਰ ਕੀਤਾ ਹੈਗਾ, ਸਿਰਫ ਅਸੀਂ ਇੱਥੋਂ ਤੱਕ ਡਿਬੇਟ ਰੱਖੀਏ, ਅਸੀਂ ਉਸ ਡਿਬੇਟ ਨੂੰ ਤਾਂ ਭੁੱਲ ਹੀ ਗਏ ਹਾਂ ਕਿ ਜਿਹੜੀ ਫੌਜ, ਜਿਹੜੇ ਸਾਡੇ 40 ਜਵਾਨ ਸ਼ਹੀਦ ਹੋਏ ਆ, ਉਹਨਾਂ ਦਾ ਜ਼ਿਕਰ ਕਰਨਾ ਅਸੀਂ ਬੰਦ ਕਰ ਦਿੱਤਾ, ਅਸੀਂ ਇੱਕ ਅਭਿਨੰਦਨ ਦੀ ਵਾਪਸੀ 'ਤੇ ਇੱਥੇ ਜਸ਼ਨ ਮਨਾ ਰਹੇ ਸੀਗੇ, ਅਸੀਂ ਕਰ ਕੀ ਰਹੇ, ਅਸੀਂ ਜਾ ਕੇ ਦੁਨ ਰਹੇ ਹਾਂ। ਚੰਚਲ ਮਨੋਜ ਸਿੰਘ, ਇਵੇਂ ਹੈ ਵੀ ਇੱਥੇ ਜਿਹੜੀ ਉਹਨਾਂ ਦੀ ਸ਼ਹੀਦੀ ਦੀ ਗੱਲ ਸੀ, ਉਹ ਥੱਲੇ 13 ਦਿਨ ਵੀ ਨਹੀਂ ਹੋਏ, ਉਸ ਤੋਂ ਪਹਿਲੇ ਦੇਸ਼ 'ਚ ਢੋਲ ਵੱਜਣ ਲੱਗ ਗਏ, ਡਰੰਮ ਮੱਲਿਆਂ 'ਚ ਬਰਫੀਆਂ ਵੰਡ ਰਹੇ, ਲੱਡੂ ਵੰਡ ਰਹੇ, ਵਗੈਰਾ ਵਗੈਰਾ ਨਾਚ ਡਾਂਸ ਹੋ ਰਹੇ, ਸਾਰੇ ਬੀਜੇਪੀ ਦੇ ਵਰਕਰ ਸੀ, ਬੰਬੇ 'ਚ ਵੀ ਹੋਏ, ਕਈ ਹੋਰ ਸ਼ਹਿਰਾਂ 'ਚ ਹੋਏ, ਦਿੱਲੀ 'ਚ ਵੀ ਹੋਏ, ਤੋ ਇਹ ਜਿਹੜਾ ਸਾਰਾ ਕੁਝ ਕੀਤਾ ਗਿਆ ਉਹਦੇ ਵਿੱਚ ਕਿਸੇ ਨੂੰ ਇਸ ਗੱਲ ਦੀ ਸ਼ਰਮ ਹੀ ਨਹੀਂ ਕਿ ਵੀ ਅਸੀਂ ਜਿਹੜੇ ਨੂੰ ਕੁਝ ਇੰਤਜ਼ਾਰ ਕਰੀਏ। ਦੂਜਾ ਇਹ ਹੈ ਵੀ ਏਅਰਫੋਰਸ ਆਫੀਸਰਸ ਨੇ ਜਿਹੜੀ ਤਿੰਨ ਜਿਹੜੀ ਆਰਮੀ ਏਅਰਫੋਰਸ ਅਤੇ ਨੇਵੀ ਦੇ ਸੀਨੀਅਰ ਅਫਸਰਾਂ ਦੀ ਦਿੱਲੀ ਪ੍ਰੈਸ ਕਾਨਫਰੰਸ ਹੋਈ ਸੀ, ਉਹਨਾਂ ਨੇ ਇੱਕ ਗੱਲ ਕਲੀਅਰ ਕਹੀ ਸੀ ਕਿ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਜੇ ਉਹ ਚਾਹੇ ਤਾਂ ਉੱਥੇ ਦੀਆਂ ਕੀ ਹੈ ਉਹਦੀਆਂ ਫੋਟੋਆਂ ਵਗੈਰਾ ਰਿਲੀਜ਼ ਅਸੀਂ ਕਰ ਸਕਦੇ ਹਾਂ। ਪਰ ਵਿੱਚ ਵਿੱਚ ਕੀ ਕਰ ਰਹੇ ਨੇ, ਵਿੱਚ ਥੋੜ੍ਹੀ ਥੋੜ੍ਹੀ ਜਿਵੇਂ ਟ੍ਰਿਬਿਊਨ ਨੂੰ ਖਬਰਾਂ ਦੇ ਦਿੱਤੀਆਂ, ਉਹਨੂੰ ਦੇ ਦਿੱਤੀਆਂ ਵੀ ਸਾਡੇ ਕੋਲ ਸਿੰਥੈਟਿਕ ਅਪਰਚਰ ਰਡਾਰ ਹੁੰਦਾ, ਉਹਦੇ 'ਚ ਫੋਟੋਆਂ ਆ ਜਾਂਦੀਆਂ। ਇਹ ਹੁਣ ਇੱਕ ਰਿਪੋਰਟਰ ਨੂੰ ਤਾਂ ਨਹੀਂ ਨਾ ਪਤਾ ਵੀ ਇੱਕ ਰਡਾਰ ਹੁੰਦਾ ਉਹਦੇ 'ਚ ਫੋਟੋਆਂ ਆ ਜਾਂਦੀਆਂ। ਹਾਂਜੀ, ਉਹ ਥੋੜ੍ਹੀ ਜਿਹੜੀ ਸਿਲੈਕਟਿਵ ਜਿਹੜੀ ਲੀਕੇਜ, ਇਹਨੇ ਲਿਖ ਦਿੱਤਾ 30 ਮਰੇ, ਉਹਨੇ ਲਿਖ ਦਿੱਤਾ 35 ਮਰੇ, ਸੋ ਫਿਗਰਾਂ ਇਹਦੀਆਂ ਟ੍ਰਿਬਿਊਨ ਨੇ ਲਿਖ ਦਿੱਤਾ। ਇੰਡੀਅਨ ਐਕਸਪ੍ਰੈਸ ਵੀ ਅੰਦਰ ਕਿਸੇ ਅਫਸਰ ਨੇ ਦੱਸਿਆ ਅੰਦਰ ਬੰਦੇ ਹੀ 80 ਸੀਗੇ, ਵਟ ਐਵਰ ਮੇ ਬੀ, ਈਵਨ ਦੈਟ ਮੇ ਬੀ ਰੋਂਗ ਸਪੈਕੂਲੇਟਿਵ, ਕਿਉਂਕਿ ਫੌਜ ਐਂ ਗਿਣਤੀ ਤਾਂ ਕਰਦੀ ਨਹੀਂ। ਲੇਕਿਨ ਇੱਕ ਗੱਲ ਸਾਨੂੰ ਸਮਝਣੀ ਚਾਹੀਦੀ ਹੈ, ਜਿਹੜਾ ਸਕੁਆਡਨ ਗਿਆ ਸੀ 12 ਹਵਾਈ ਜਹਾਜ਼ ਸੀ, ਇੱਕ ਰੀਫੂਲਿੰਗ ਵਾਲਾ ਸੀਗਾ, ਇੱਕ ਨਾਲ ਅਵਾਕਸ ਸੀਗਾ। ਅਵਾਕਸ ਜਿਹੜਾ ਹੁੰਦਾ ਏਅਰਪੋਰਟ 'ਤੇ ਜਿੰਨੀਆਂ ਮਸ਼ੀਨਾਂ ਲੱਗੀਆਂ ਹੁੰਦੀਆਂ ਹਨ ਹਵਾਈ ਜਹਾਜ਼ਾਂ ਨੂੰ ਉਤਾਰਨ ਚੜ੍ਹਾਉਣ ਲਈ ਰਡਾਰ, ਉਹਦੇ ਵਿੱਚ ਸਾਰੇ ਹੁੰਦੇ ਨੇ, ਅਤੇ ਉਹ ਫੋਟੋਆਂ ਵੀ ਖਿੱਚ ਰਿਹਾ ਹੁੰਦਾ। ਚਾਹੇ ਉਸ ਵੇਲੇ
ਤਬਾਹੀ ਦੇ ਨਿਸ਼ਾਨ ਨਾ ਤੇ ਚਕਰੋਟੀ ਚਕੋਟੀ ਸਬੂਤ ਰੱਖਤੇ ਇਹਨਾਂ ਦੇ ਸਾਹਮਣੇ ਫਿਰ ਇਹ ਕੀ ਜਵਾਬ ਦੇਣਗੇ ਨਹੀਂ ਉਹ ਤੇ ਜੇ ਚੀਫ ਪ੍ਰਾਈਮ ਮਿਨਿਸਟਰ ਕਹੇਗਾ ਤੇ ਤਾਂ ਰੱਖਣਗੇ ਨਹੀਂ ਤੇ ਨਹੀਂ ਰੱਖਣਗੇ ਦੂਸਰੀ ਇੱਕ ਗੱਲ ਮੁਜ਼ਫਰਾਬਾਦ 'ਚ ਕੀ ਹੋਇਆ ਚਕੋਟੀ 'ਚ ਕੀ ਹੋਇਆ ਤਿੰਨ ਜਗ੍ਹਾ ਹਮਲੇ ਹੋਏ ਆ ਉਹਦੇ ਬਾਰੇ ਅਸੀਂ ਸਾਰੇ ਸਾਈਲੈਂਟ ਹਾਂ ਔਰ ਉਹ ਉੱਥੇ ਕਿਹਦੇ 'ਤੇ ਅਟੈਕ ਕੀਤੇ ਨੇ ਉਹ ਬਿਲਡਿੰਗਾਂ ਕਿਹੜੀਆਂ ਸੀ ਉਹਨਾਂ ਦੇ ਨਾਂ ਕੀ ਹਲੇ ਤੱਕ ਨਾ ਏਅਰਫੋਰਸ ਨੇ ਦੱਸੇ ਨਾ ਸਾਨੂੰ ਦੇਸ਼ ਦੇ ਡਿਫੈਂਸ ਮਿਨਿਸਟਰ ਨੇ ਦੱਸੇ ਵੀ ਤਿੰਨ ਜਗ੍ਹਾ ਹਮਲਾ ਕੀਤਾ ਇੱਕੋ ਹੀ ਹਮਲੇ ਦੇ ਹਜੇ ਸਾਡਾ ਜਿਹੜਾ ਮਿਸ਼ਨ ਆ ਹਜੇ ਬਾਕੀ ਹੈਗਾ ਅਸੀਂ ਹਜੇ ਅਸੀਂ ਉਹ ਚੀਜ਼ਾਂ ਡਿਸਕਲੋਜ਼ ਨਹੀਂ ਕਰ ਸਕਦੇ ਉਹਦਾ ਮਤਲਬ ਕੀ ਹੈ ਫਿਰ ਇਹ ਹੁਣ ਇਹ ਤੇ ਉਹ ਦੱਸਣ ਇਹਦਾ ਮਿਸ਼ਨ ਤੇ ਖਤਮ ਹੋ ਗਿਆ ਇਹ ਮਿਸ਼ਨ ਜਿਹੜਾ ਏਅਰ ਸਟ੍ਰਾਈਕਸ ਦਾ ਮਿਸ਼ਨ ਸੀ ਇਟ ਇਜ਼ ਫਿਨਿਸ਼ਡ ਹੁਣ ਕੋਈ ਨਵਾਂ ਮਿਸ਼ਨ ਬਣਾਉਣਗੇ ਤੇ ਫਿਰ ਏਅਰ ਚੀਫ ਮਾਰਸ਼ਲ ਨੇ ਗੱਲ ਕਹੀ ਹੈ ਸਾਨੂੰ ਉਸ ਬਿਆਨ ਨਾਲ ਤੁਰਨਾ ਚਾਹੀਦਾ ਕਿ ਨਹੀਂ ਤੁਰਨਾ ਚਾਹੀਦਾ ਨਹੀਂ ਸਾਨੂੰ ਏਅਰ ਮਾਰਸ਼ਲ ਦੀ ਗੱਲ ਸੁਣਨੀ ਚਾਹੀਦੀ ਹੈ ਉਹ ਕਹਿ ਰਿਹਾ ਇਹ ਮਿਸ਼ਨ ਬਾਕੀ ਹੈਗਾ ਉਹ ਕਹਿ ਰਹੇ ਮਿਸ਼ਨ ਬਾਕੀ ਹੈਗਾ ਪਰ ਉਹ ਇਹ ਤੇ ਜੇ ਦੁਬਾਰਾ ਅਟੈਕ ਕਰਨੇ ਤਾਂ ਹੀ ਮਿਸ਼ਨ ਬਾਕੀ ਹੈ ਨਾ ਨਹੀਂ ਤਾਂ ਮਿਸ਼ਨ ਤੇ ਹੋ ਗਿਆ ਕੰਪਲੀਟ ਪਹਿਲਾਂ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਪੁਲਵਾਮਾ ਤੋਂ ਬਾਲਾਕੋਟ ਤੱਕ ਕਿਹੜੀ ਪਿਕਚਰ ਬਾਕੀ ਹੈਗੀ ਆ ਪਹਿਲਾਂ ਇੱਕ ਪਿਕਚਰ ਆਈ ਸੀ ਸਰਜੀਕਲ ਸਟ੍ਰਾਈਕ ਤੇ ਹੁਣ ਬਾਲਾਕੋਟ ਤੇ ਪਿਕਚਰ ਬਣ ਜਾਵੇਗੀ ਪੁਲਵਾਮਾ ਤੇ ਪਿਕਚਰ ਬਣ ਜਾਵੇਗੀ ਇਹ ਸਿਆਸੀ ਪਿਕਚਰ ਤਾਂ ਨਹੀਂ ਬਣਾਈ ਜਾ ਰਹੀ ਹੈਗੀ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ ਹਵਾਈ ਹਮਲੇ ਤੇ ਸਿਆਸੀ ਹਵਾਈਆਂ ਕਿਉਂ ਹਵਾਈ ਹਮਲੇ ਅਤੇ ਸਿਆਸੀ ਹਵਾਈਆਂ ਕਿਉਂ ਸਵਾਲ ਇੱਕੋ ਪੁੱਛ ਰਹੇ ਵੱਡਾ ਸਵਾਲ ਸੀ ਇਹ ਪੁੱਛ ਰਹੇ ਹਵਾਈ ਹਮਲੇ ਅਤੇ ਅੰਕੜਾ ਦੇਣ ਵਾਲਾ ਅਤੇ ਸਬੂਤ ਮੰਗਣ ਵਾਲੇ ਦਾ ਟਾਰਗੇਟ ਕੀ ਹੈ ਹਾਂਜੀ ਰਾਜਨ ਅਮਰਦੀਪ ਸਿੰਘ ਜੀ ਕੀ ਕਹਿਣਾ ਚਾਹ ਰਹੇ ਤੁਸੀਂ ਇੱਕ ਸੋ ਮੇਰੇ ਸਵਾਲ ਦਾ ਜਵਾਬ ਵੀ ਦੇ ਦਿਓ ਪਹਿਲਾਂ ਜੀ ਸਰਜੀਕਲ ਸਟ੍ਰਾਈਕ ਹੋਈ ਸੀ ਉਸਨੂੰ ਤੁਸੀਂ ਮੰਨਦੇ ਹੋ ਨਹੀਂ ਮੰਨਦੇ ਹਾਂਜੀ ਸਰ ਮੰਨਦੇ ਉਸਨੂੰ ਮੰਨਦੇ ਹੋ ਮੰਨਦੇ ਹਾਂ ਜੀ ਠੀਕ ਹੈ ਜੇ ਹੁਣ ਇਹਨਾਂ ਨੇ ਏਅਰ ਸਟ੍ਰਾਈਕ ਦੇ ਸਬੂਤ ਚਾਹੇ ਚੋਣਾਂ ਦੇ ਨੇੜੇ ਤੁਸੀਂ ਕਹਿ ਲਓ ਜੇ ਇਹਨਾਂ ਨੇ ਤੁਹਾਡੇ ਸਾਹਮਣੇ ਰੱਖਤੇ ਫਿਰ ਤੁਸੀਂ ਕੀ ਜਵਾਬ ਦੋਗੇ ਦੇਸ਼ ਨੂੰ ਦੇਖੋ ਜੀ ਇਹਨਾਂ ਚੀਜ਼ਾਂ ਦਾ ਕੋਈ ਸਬੂਤ ਨਹੀਂ ਹੁੰਦਾ ਸਟ੍ਰਾਈਕਸ ਹੁੰਦੀਆਂ ਰਹਿੰਦੀਆਂ ਮੋਦੀ ਜੀ ਫੇਲ ਰਹੇ ਆ ਫਿਰ ਤੁਸੀਂ ਮੰਗਦੇ ਕੀ ਪਏ ਉਹਨਾਂ ਤੋਂ ਤੁਸੀਂ ਕਹਿ ਰਹੇ ਹੋ ਸਬੂਤ ਨਹੀਂ ਹੈਗੇ ਫਿਰ ਮੰਗਦੇ ਕੀ ਇਹ ਇਸ ਵਾਰ ਸਬੂਤ ਨਹੀਂ ਮੰਗਦੇ ਇਸ ਵਾਰ ਕੁਝ ਹੋਰ ਕਹਿ ਰਹੇ ਹੋ ਦੇਖੋ ਮੇਰਾ ਸਵਾਲ ਇਹ ਹੈਗਾ ਫਿਰ ਤੁਸੀਂ ਮੰਗਦੇ ਕੀ ਪਏ ਦੇਸ਼ ਕੰਗਾਲੀਵਾਲ ਆਇਆ ਅਸੀਂ ਕਹਿੰਦੇ ਆ ਸੈਨਿਕਾਂ ਦੀ ਇਹਨਾਂ ਨੇ ਤੋਹੀਨ ਕੀਤੀ ਹੈ ਇਹ ਗੱਲ ਕਹਿ ਕੇ ਵੀ ਸੈਨਿਕ ਜਿਹੜੀ ਉੱਥੇ ਸਟ੍ਰਾਈਕਸ ਹੁੰਦੀਆਂ ਰਹਿੰਦੀਆਂ ਇਹ ਮੁੱਦਿਆਂ ਨੂੰ ਭੁਲਾਉਣਾ ਚਾਹੁੰਦੇ ਆ ਜਿਹੜੀਆਂ ਇਹਨਾਂ ਨੇ 5 ਸਾਲ ਦੇ ਵਿੱਚ ਬੜੇ ਵੱਡੇ ਅਰਥਸ਼ਾਸਤਰੀ ਤੁਹਾਡੇ ਲੀਡਰ ਬਿਆਨ ਦਿੰਦੇ ਸੀ ਰਾਜਨ ਅਮਰਦੀਪ ਸਿੰਘ ਤੁਹਾਡੇ ਲੀਡਰ ਬਿਆਨ ਦਿੰਦੇ ਸੀ ਸਰਕਾਰ ਦੇ ਨਾਲ ਖੜੇ ਆ ਹੁਣ ਤੇ ਸਰਕਾਰ ਤੋਂ ਪਾਸੇ ਹੋ ਗਏ ਦੇਖੋ ਸਰਕਾਰ ਦੇ ਨਾਲ ਖੜੇ ਆ ਇੱਕ ਵਾਰ ਜੇਕਰ ਸਟ੍ਰਾਈਕ ਹੁੰਦੀਆਂ ਰਹਿੰਦੀਆਂ ਤੁਸੀਂ ਆਪਦੇ ਬਿਆਨ ਤੇ ਨਹੀਂ ਸਟੈਂਡ ਕਰਦੇ ਪਏ ਆਪਦੇ ਬਿਆਨ ਤੇ ਤਾਂ ਸਟੈਂਡ ਕਰੋ ਨਾ ਘੱਟੋ ਘੱਟ ਮੁਰਖ ਤੁਹਾਨੂੰ ਸੁਣ ਰਿਹਾ ਲੋਕ ਸੁਣ ਰਹੇ ਤੁਹਾਨੂੰ ਦੇਖੋ ਸਰ ਜੇ ਸਾਡੇ ਦੇਸ਼ ਦੇ ਉੱਤੇ ਕੋਈ ਸਾਰੇ ਸਿਆਸਤ ਕਰ ਰਹੇ ਹੋ ਸਾਰੇ ਸਿਆਸਤ ਕਰਦੇ ਹੋ ਦੇਖੋ ਅੱਤਵਾਦੀਆਂ ਨੂੰ ਇਹਨਾਂ ਨੇ ਢਿੱਲ ਦਿੱਤੀ ਇਹਨਾਂ ਨੇ ਉੱਥੇ ਆਪਣੇ ਦੇਸ਼ ਦੇ ਵਿੱਚ ਇਸ ਚੌਕ ਜਿਹੜਾ ਚੌਕਸੀ ਰੱਖਣ ਵਾਲਾ ਮੋਦੀ ਜੀ ਫੇਲ ਹੋ ਗਏ 5 ਸਾਲਾਂ ਦੇ ਵਿੱਚ ਦੇਸ਼ ਕੰਗਾਲੀ ਵੱਲ ਜਾ ਰਿਹਾ ਅੱਜ ਇਹਨਾਂ ਨੇ ਉਹਨਾਂ ਮੁੱਦਿਆਂ ਤੋਂ ਭਟਕਾਉਣ ਦੇ ਲਈ ਅੱਜ ਚੋਣਾਂ ਆ ਗਈਆਂ ਸਿਰ ਦੇ ਉੱਤੇ ਤੇ ਇਹਨਾਂ ਨੇ ਕਿਹਾ ਕਿ ਅੱਜ ਸਟ੍ਰਾਈਕ ਇਹਨਾਂ ਨੇ ਕੀਤੀ ਜਾਂ ਨਹੀਂ ਕੀਤੀ ਇਹ ਸਟ੍ਰਾਈਕ ਇਹਨਾਂ ਨੇ ਕੀਤੀ ਜਾਂ ਨਹੀਂ ਕੀਤੀ ਸਟ੍ਰਾਈਕਾਂ ਹੁੰਦੀਆਂ ਰਹਿੰਦੀਆਂ ਸਟ੍ਰਾਈਕ ਹੋਈ ਹੈ ਸਟ੍ਰਾਈਕਾਂ ਹੁੰਦੀਆਂ ਰਹਿੰਦੀਆਂ ਇਹ ਪਹਿਲੀ ਵਾਰੀ ਹੋਇਆ ਉਹ ਕਹਿੰਦੇ 70 ਸਾਲਾਂ ਦੇ ਇਤਿਹਾਸ ਵਿੱਚ ਅੰਦਰ ਜਾ ਕੇ ਗਏ ਆ ਸਰ ਸਟ੍ਰਾਈਕ ਤਾਂ ਹੋਈ ਅੰਦਰ ਨਾ ਗਈ ਹੈ ਪਹਿਲੀ ਵਾਰੀ ਹੋਇਆ ਮੋਦੀ ਨੇ ਕਿਹਾ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ ਨਹੀਂ ਨਹੀਂ ਸਟ੍ਰਾਈਕਸ ਹੋਈਆਂ ਪਹਿਲਾਂ ਵੀ ਹੁੰਦੀਆਂ ਰਹੀਆਂ ਨਹੀਂ ਨਹੀਂ ਮਰਜੀ ਗੋਲਮੋ ਗੱਲਾਂ ਕਰੀ ਜਾਓਗੇ ਨਹੀਂ ਨਹੀਂ ਸਟ੍ਰਾਈਕਸ ਹੁੰਦੀਆਂ ਰਹਿੰਦੀਆਂ ਪਰ ਸੈਨਿਕਾਂ ਦੀ ਤੋਹੀਨ ਹੈ ਇਹ ਇਹਨਾਂ ਦੇ ਉਹਨਾਂ ਦੇ ਮਾਨ ਸਨਮਾਨ ਤੇ ਸੱਟ ਮਾਰੀ ਹੈ ਮੋਦੀ ਨੇ ਤੇ ਅਮਿਤ ਸ਼ਾਹ ਜੀ ਨੇ ਕਹਿ ਕੇ ਵੀ ਇਹਨਾਂ ਦੇ ਜੀ ਅਸੀਂ ਇਹਨਾਂ ਦੇ ਉਹਨਾਂ ਦੇ ਬਿਆਨ ਹੋਰ ਹੈ ਤੇ ਸੈਨਿਕਾਂ ਦੇ ਬਿਆਨ ਹੋਰ ਹੈ ਉਹ ਕਹਿੰਦੇ ਚੀਜ਼ ਜਿੱਦਾਂ ਕਿ ਪ੍ਰੀਮੈਚੁਅਰ ਗੱਲਾਂ ਆਉਂਦੀਆਂ ਇਹ ਗੱਲ ਕਹਿਣਾ ਵੀ ਸਿੱਕਨੀ ਹਤਿਆਵਾਂ ਕਰਕੇ ਆਏ ਆ ਉੱਥੇ ਜਾ ਕੇ ਮੈਨੂੰ ਜਵਾਬ ਦੇਣਾ ਜੋ ਸਾਡੀ ਪਾਰਟੀ ਦਾ ਸਟੈਂਡ ਹੈਗਾ ਉਹਦੇ ਨਾਲੋਂ ਨਵਜੋਤ ਸਿੰਧੂ ਦਾ ਅਲਾਈਨਮੈਂਟ ਨਹੀਂ ਹੈ ਉਹ ਥੋੜ੍ਹੇ ਵੱਖਰਾ ਬਿਆਨ ਹੈਗਾ ਨਵਜੋਤ ਸਿੰਘ ਸਿੱਧੂ ਦੇ ਬਿਆਨ ਦੇ ਨਾਲ ਪਾਰਟੀ ਨਹੀਂ ਕਰਦੀ ਕਾਰਨ ਇਹ ਹੈਗਾ ਉਹਦਾ ਦੇਖੋ ਪਾਕਿਸਤਾਨ ਨੇ ਹਮੇਸ਼ਾ ਜਿਹੜਾ ਕਸ਼ਮੀਰ ਦਾ ਇਸ਼ੂ ਹੈਗਾ ਉਹ ਪਾਕਿਸਤਾਨ ਨੇ ਨਹੀਂ ਭੁੱਲਿਆ ਹੁਣ ਵੀ ਤੁਸੀਂ ਨਾ ਜਦੋਂ ਇਮਰਾਨ ਖਾਨ ਨੇ ਉੱਥੇ ਬਿਆਨ ਦਿੱਤਾ ਉਹਦੇ ਨਾਲ ਅਸੈਂਬਲੀ ਨੈਸ਼ਨਲ ਅਸੈਂਬਲੀ ਦੇ ਵਿੱਚ ਕਿ ਅਸੀਂ ਛੱਡ ਰਹੇ ਹਾਂ ਉਹਨੂੰ ਆਪਣੇ ਪਾਇਲਟ ਨੂੰ ਸਾਡੇ ਨੂੰ ਤਾਂ ਤੁਸੀਂ ਉਹਦੇ ਬਾਅਦ ਡਿਬੇਟ ਸੁਣੋ ਉੱਥੇ ਜਿੰਨੇ ਵੀ ਬੁਲਾਰੇ ਬੋਲੇ ਮੈਂ ਪੂਰੀ ਸੁਣੀ ਉਹਨਾਂ ਦੀ ਇੱਥੇ ਡਿਬੇਟ ਹੈਗੀ ਹੈ ਉਹਨਾਂ ਨੇ ਵਾਰ ਵਾਰ ਕਿਹਾ ਹੈ ਕਿ ਅਸੀਂ ਕਸ਼ਮੀਰ ਦਾ ਸਾਡਾ ਮੁੱਦਾ ਜਿਹੜਾ ਹੈਗਾ ਉਹ ਨਹੀਂ ਛੱਡਣਾ ਕਸ਼ਮੀਰ ਦੇ ਵਿੱਚ ਅੱਤਿਆਚਾਰ ਹੋ ਰਿਹਾ ਭਾਰਤੀ ਫੌਜ ਉੱਥੇ ਓਪਰੇਸ਼ਨ ਕਰ ਰਹੀ ਹੈ ਆਹ ਕਰ ਰਹੀ ਹੈ ਉਹ ਕਰ ਰਹੀ ਹੈ ਉਹ ਪਾਕਿਸਤਾਨ ਦੀ ਜਿਹੜੀ ਘੁਟਪੈ ਜਾ ਰਹੀਆਂ ਨੇ ਹਾਂ ਜੋ ਇਹ ਦੇਖੋ ਦੋ ਗੱਲਾਂ ਨੇ ਜੀ ਦੋ ਗੱਲਾਂ ਇਮਰਾਨ ਖਾਨ ਦਾ ਵੈਲਕਮ ਕਰਨਾ ਬੰਦਾ ਉਸ ਗੱਲ ਤੇ ਕਿ ਨਹੀਂ ਇਮਰਾਨ ਖਾਨ ਦਾ ਵੈਲਕਮ ਕਰਨਾ ਜਿੰਨੀ ਚੰਗੀ ਗੱਲ ਹੈ ਉਨੀ ਚੰਗੀ ਕਹਾਂਗੇ ਉਹਨੇ ਇਮਰਾਨ ਖਾਨ ਦਾ ਵੈਲਕਮ ਕਰਨਾ ਬੰਦਾ ਬਿਲਕੁਲ ਬੰਦਾ ਜਿੰਨੀ ਗੱਲ ਕਹੀ ਉਹਨੇ ਉਹ ਬਣਦੀ ਹੈਗੀ ਕੰਗ ਸਾਹਿਬ ਵੈਲਕਮ ਕਰਨਾ ਬੰਦਾ ਲੇਕਿਨ ਕੰਗ ਸਾਹਿਬ ਇਮਰਾਨ ਖਾਨ ਦਾ ਵੈਲਕਮ ਕਰਨਾ ਬੰਦਾ ਅਭਿਨੰਦਨ ਦੀ ਵਾਪਸੀ ਨਹੀਂ
ਜਿਹੜੀਆਂ ਅਟੈਕਸ ਹੋ ਰਹੀਆਂ ਨੇ, ਜਿਹੜਾ ਪੁਲਵਾਮਾ ਅਟੈਕ ਹੋਇਆ ਕੋਈ ਛੋਟਾ ਅਟੈਕ ਨਹੀਂ ਹੈਗਾ, ਇਹ ਤੁਹਾਡੀਆਂ 78 ਗੱਡੀਆਂ ਜਾ ਰਹੀਆਂ, 2500 ਬੰਦਾ ਜਾ ਰਿਹਾ, ਤੁਹਾਡੇ ਵੱਲੇ 26-11 ਹੋ ਗਿਆ, ਪਾਰਲੀਮੈਂਟ ਅਟੈਕ ਹੋ ਗਿਆ, ਕਿੰਨਾ ਕੁਝ ਹੋ ਗਿਆ, ਤੁਸੀਂ ਕੀ ਕਰ ਲਿਆ, ਤੁਸੀਂ ਕੀ ਕਰ ਲਿਆ? ਸਵਾਲ ਤੁਹਾਡੇ ਤੋਂ ਪੁੱਛੇ ਜਾਣਗੇ ਫਿਰ, ਹੁਣ ਤੁਸੀਂ ਇਹਨੂੰ ਗੱਲ ਪੂਰੀ ਹੋ ਸਾਰੇ ਨਹੀਂ, ਹੁਣ ਤੁਸੀਂ ਸਾਰਾ ਇਹਨੂੰ ਸਿਆਸਤ ਨਾਲ ਜੋੜ ਕੇ ਦੇਖ ਰਹੇ ਹੋ। ਅਸੀਂ ਉਸ ਤੋਂ ਬਾਅਦ ਜਦੋਂ ਬੰਬ ਅਟੈਕ ਹੋਇਆ ਉੱਥੇ ਬੰਦੇ ਫੜੇ ਗਏ, ਟ੍ਰਾਇਲ ਹੋਇਆ ਬਗੈਰ ਸਜ਼ਾ ਹੋਈ, ਫਾਂਸੀ ਸਜ਼ਾ ਹੋਈ ਇਹਨੂੰ, ਫਾਂਸੀ ਸਜ਼ਾ ਹੋਈ ਇਹਨੂੰ। ਜਿਹੜੇ ਸਿੱਧੂ ਦੀ ਅਲਾਈਨਮੈਂਟ ਦੀ ਗੱਲ ਕਰਦੇ ਆ ਨਾ, ਦੇਖੋ ਅਸੀਂ ਇੱਕ ਗੱਲ ਕਰ ਰਹੇ ਹਾਂ, ਮੈਨੂੰ ਗੱਲ ਪੂਰੀ ਕਰ ਲੈ, ਇੱਕ ਕਰ ਕਰੋ, ਜਿਹੜਾ ਇਹ ਅਟੈਕ ਕਿਵੇਂ ਹੋਇਆ, ਇਹਦੀ ਢਿੱਲ ਕਿਵੇਂ ਹੋਈ, ਉਹਦੇ ਤੇ ਕੁਐਸਚਨ ਜਿਹੜਾ ਸਵਾਲ ਵੀ ਮੋਦੀ ਜੀ ਨੂੰ ਜਵਾਬ ਦੇਣੇ ਪੈਣਗੇ। ਅਸੀਂ ਇਹ ਮੰਨਦੇ ਆ ਵੀ ਹਾਂ ਸਟ੍ਰਾਈਕ ਹੋਇਆ, ਸਾਡੀ 에ਅਰ ਫੋਰਸ ਨੇ ਉੱਥੇ ਪਾਕਿਸਤਾਨ ਨੇ ਅਟੈਕ ਕੀਤਾ, ਡੀਪ ਅਟੈਕ ਕੀਤਾ। ਤੁਸੀਂ ਇਹ ਕਹਿਣਾ ਚਾਹੋਗੇ ਜੇ ਇਸ ਸਟ੍ਰਾਈਕ ਤੋਂ ਬਾਅਦ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਜੇ ਇਸ ਸਟ੍ਰਾਈਕ ਦਾ ਕ੍ਰੈਡਿਟ ਲੈ ਰਹੇ ਆ ਤਾਂ ਉਸ ਜ਼ਿੰਮੇਵਾਰੀ ਲੈਣੀ ਵੀ ਬਣਦੀ ਹੈ, ਜਿਹੜੇ 40 ਜਵਾਨ ਸਾਡੇ ਸ਼ਹੀਦ ਹੋਏ ਆ। ਹਾਂ, ਜਦ ਸਿਕਿਉਰਿਟੀ ਹਟਾਤੀ ਸਾਰੀਆਂ ਸੜਕਾਂ ਤੋਂ, ਜੰਮੂ ਤੋਂ ਲੈ ਕੇ ਬਲਵਾਨਾ ਤੱਕ ਸਿਕਿਉਰਿਟੀ ਹਟਾਤੀ। ਪੁਲਵਾਮਾ ਤੋਂ ਬਾਅਦ ਵੀ, ਪੁਲਵਾਮਾ ਤੋਂ ਬਾਅਦ ਤੁਸੀਂ ਦੇਖੋ, ਉਸ ਤੋਂ ਬਾਅਦ 25-30 ਸਾਡੇ ਜਵਾਨ ਵਿੱਚ ਅਫਸਰ ਹੋਰ ਮਾਰੇ ਗਏ ਨੇ, ਕੱਲ ਸਾਡੇ 2 ਆ, ਤੋਂ 2 ਮਰੇ ਨੇ ਕੱਲ, ਠੀਕ ਹੈ, 5 ਸਾਡੇ ਜਵਾਨ ਮਰੇ ਨੇ ਹੋਰ, ਦੇ ਦੇ ਤੂੰ ਇੱਕ ਜਵਾਨ ਬੜਾ ਜ਼ਰੂਰੀ ਹੈ, ਲਾਸ਼ਾਂ ਆ ਰਹੀਆਂ ਨੇ, ਇਹਦਾ ਜਿਹੜਾ ਨੁਕਸਾਨ ਹੋ ਰਿਹਾ ਹਰ ਰੋਜ਼ ਨਹੀਂ ਰੁਕ ਰਿਹਾ, ਸਾਡੇ ਜਿਹੜਾ ਕਸ਼ਮੀਰ ਦਾ ਆਵਾਮ ਹੈਗਾ ਉਹ ਟੁੱਟ ਰਿਹਾ ਦੇਸ਼ ਨਾਲੋਂ, ਇਹਦਾ ਕਾਰਨ, ਇਹਦਾ ਵੀ ਜਵਾਬ ਉਦੋਂ ਦੇਣਾ ਪਏਗਾ ਨਾ, 5 ਸਾਲ ਦੇ ਰਾਜ ਕੀ ਕੀਤਾ ਉਹਨਾਂ ਨੇ, ਕਿਉਂ ਇੰਨੇ ਲੈਣੇ ਹੋ ਰਹੀ ਹੈ, ਠੀਕ ਹੈ, ਕਸ਼ਮੀਰੀ ਜਵਾਨ ਹੁਣ ਸਿੱਧੂ ਦੇ ਬਿਆਨ ਦੇ ਕਿਹੜੇ ਹਿੱਸੇ ਨਾਲ ਪਾਰਟੀ ਜਿਹੜੀ ਉਹ ਸਹਿਮਤ ਨਹੀਂ ਹੈਗੀ? ਹਾਂ, ਕਿਉਂਕਿ ਸਿੱਧੂ ਸਾਹਿਬ ਜਿਹੜਾ ਇਹ ਸ਼ੱਕ ਕਰ ਰਹੇ ਨੇ ਕਿ ਉੱਥੇ ਬੰਦਾ ਕੋਈ ਨਹੀਂ ਮਰਿਆ ਜਾਂ ਇਹ ਜਿਹੜਾ ਫੇਕ ਹੈਗਾ, ਅਸੀਂ ਉਹ ਪਾਰਟੀ ਨਾਲ ਉਸ ਲਾਈਨ ਨਾਲ ਨਹੀਂ ਜਾਂਦੇ। ਨਹੀਂ, ਸਿੱਧੂ ਨੇ ਇਹ ਨਹੀਂ ਕਿਹਾ, ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹ ਕਿਹਾ ਕਿ ਸਾਨੂੰ ਹਪੀ ਸਟਾਕ ਕਰਨੀਆਂ ਚਾਹੀਦੀਆਂ, ਪਾਰਟੀ ਨੇ ਇਹ ਕਿਹਾ ਕਿ ਇਸ ਵੇਲੇ ਅਜਿਹਾ ਮਾਹੌਲ ਨਹੀਂ ਜਿਹਦੇ 'ਚ ਕਿ ਪਾਕਿਸਤਾਨ ਨਾਲ ਗੱਲਬਾਤ ਕੀਤੀ ਜਾਏ। ਉਹਨਾਂ ਨੇ ਤੇ ਕਿਹਾ ਵੀ ਉਹਨਾਂ ਨੇ ਤੁਹਾਡਾ ਪਾਇਲਟ ਛੱਡਤਾ, ਪੀਸ ਦਾ ਇਨੀਸ਼ੀਏਟਿਵ ਲਿਆ ਉਹਨਾਂ ਨੇ, ਬਹੁਤ ਵੱਡਾ ਜੈਸਚਰ ਦਿਖਾਇਆ। ਨਵਾਂ ਬਿਆਨ ਹੈ, ਚੰਚਲ ਸਿੱਧੂ ਸਾਹਿਬ ਦਾ ਨਵਾਂ ਬਿਆਨ ਹੈ, ਉਹ ਕਹਿੰਦੇ ਵੀ 300 ਟੈਰਰਿਸਟ ਮਰੇ ਜਾਂ ਨਹੀਂ, ਹਾਂ ਜਾਂ ਨਾ ਜਵਾਬ ਦੇ ਦਿਓ। ਇੱਕ ਕਹਿੰਦੇ ਉੱਚੀ ਦੀਵਾਨ, ਉੱਚੀ ਦੁਕਾਨ ਫਿੱਕਾ ਪਕਵਾਨ, ਉਹਨਾਂ ਨੇ ਇਹ ਵੀ ਕਿਹਾ, ਇਹ ਉਹਨਾਂ ਦਾ ਲੇਟੈਸਟ ਟਵੀਟ ਹੈ ਦੋਸਤੋ ਸਿੱਧੂ ਦਾ। ਅੱਛਾ, ਉਹਦੇ ਵਿੱਚ ਤੇ ਇਹ ਹੈ ਕਿ ਜਿੱਥੇ ਉਹਨਾਂ ਨੇ ਪੀਸ ਦੀ ਗੱਲ ਕੀਤੀ ਉਹਦੇ ਨਾਲ ਪਾਰਟੀ ਨੇ ਕਿਹਾ ਵੀ ਸਾਡਾ ਕੋਈ ਇਹਦੇ ਨਾਲ ਇਸ ਪਾਰਟੀ ਦਾ ਸਟੈਂਡ ਇਹ ਹੈ ਜੀ, ਅੱਜ ਦੀ ਡੇਟ ਦੇ ਵਿੱਚ ਮਾਹੌਲ ਜਿਹੜਾ ਹੈਗਾ ਗੱਲਬਾਤ ਦਾ ਜਿਹੜਾ ਨਹੀਂ ਹੈਗਾ, ਮਾਹੌਲ ਨਹੀਂ ਹੈਗਾ ਗੱਲਬਾਤ ਦਾ। ਅੱਜ ਪ੍ਰਿੰਸੀਪਲ ਅਸੀਂ ਐਗਰੀ ਕਰਦੇ ਆ, ਇਹ ਤੇ ਕਹੋ ਘੱਟੋ ਘੱਟ ਤੁਸੀਂ ਕਹਿੰਦੇ ਅਸੀਂ ਨਹੀਂ ਐਗਰੀ ਕਰਦੇ, ਇਹ ਕਿਉਂ ਕਹਿੰਦੇ? ਮੈਂ ਉਹ ਥੋੜਾ ਨਹੀਂ ਨਹੀਂ ਇਹ ਗਲਤ ਗੱਲ ਆ, ਮੇਰੀ ਗੱਲ ਸੁਣ ਲਓ ਪ੍ਰੋਫੈਸਰ ਸਾਹਿਬ, ਜਿੰਨਾ ਬਿਆਨ ਅਸੀਂ ਉਹਦੇ ਨਾਲ ਨਹੀਂ ਖੜੇ ਉਹਨੇ ਗੱਲ ਕਰ ਰਹੇ ਆ, ਸਵੈਚ ਜੀ ਉਹਨੇ ਗੱਲ ਕਰ, ਤੁਸੀਂ ਉਸੇ ਸੋਸ਼ਲ ਬੇਸ ਨੂੰ ਤੁਸੀਂ ਟੈਪ ਕਰ ਰਹੇ ਆ ਜਿਹੜੇ ਨੂੰ ਬੀਜੇਪੀ ਕਰਦੀ ਆ, ਇਸ ਕਰਕੇ ਤੁਸੀਂ ਵੀ ਐਉਂ ਸੋਕੜ ਜਾਂਦੇ ਆ ਨਾ ਜਿਵੇਂ ਕਛੂਆ ਆਪਸ ਵਿੱਚ ਡਿਬੇਟ ਕਰੀਏ। ਇੱਕ ਮਿੰਟ ਕੋਲ ਪਲੀਜ਼, ਇੱਕ ਮਿੰਟ ਛੱਡੋ, ਉਹਨਾਂ ਗੱਲਾਂ ਛੱਡੋ, ਕੋਈ ਫਾਇਦਾ ਨਹੀਂ। ਮਨਜੀਤ ਸਿੰਘ, ਸਵਾਲ ਇਹ ਹੈ ਕਿ ਇਹ ਸਾਰੇ ਮਸਲੇ ਦੇ ਵਿੱਚ ਅਸੀਂ ਤੁਸੀਂ ਸਾਰੇ ਲੋਕ ਟ੍ਰੈਫ ਤਾਂ ਨਹੀਂ ਫਸ ਗਏ? ਮੇਰੇ ਸਵਾਲ ਦਾ ਜਵਾਬ ਦਿਓ, ਤੁਸੀਂ ਆਪਸ ਵਿੱਚ ਲੱਗੇ ਪਿਓ, ਇਸ ਸਾਰੇ ਮਸਲੇ ਦੇ ਵਿੱਚ ਅਸੀਂ ਸਾਰੇ ਟ੍ਰੈਪ ਵਿੱਚ ਤਾਂ ਨਹੀਂ ਫਸ ਗਏ ਕਿਸੇ 'ਚ? ਮੈਨੂੰ ਨਹੀਂ ਲੱਗਦਾ, ਕਿਉਂਕਿ ਅਸੀਂ ਦਹਿਸ਼ਤਗਰਦੀ ਤਾਂ ਗੱਲ ਹੀ ਨਹੀਂ ਕਰਦੇ ਪਏ, ਅਸੀਂ ਅੰਦਰੂਨੀ ਗ੍ਰਹਿ ਜੋ ਤੋਂ ਛੇੜ ਕੇ ਬੈਠੇ ਹੋਏ ਸਾਰੇ ਲੋਕ। ਬਿਲਕੁਲ ਠੀਕ ਹੈ, ਸਾਡਾ ਜਿਹੜਾ ਅਸਲੀ ਦੁਸ਼ਮਣ ਤੇ ਦਹਿਸ਼ਤਗਰਦੀ ਹੈ ਜਾਂ ਅੱਤਵਾਦ ਹੈ ਜੋ ਵੀ ਹੈ, ਉਹ ਆਪਾਂ ਨੂੰ, ਮੈਂ ਤੇ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਦੋਹਾਂ ਹੀ ਸਰਕਾਰਾਂ ਨੂੰ ਇੰਟੈਲੀਜੈਂਸ ਦਾ ਇਨਪੁੱਟ ਇੱਕ ਦੂਜੇ ਨਾਲ ਸ਼ੇਅਰ ਕਰਨਾ ਚਾਹੀਦਾ। ਜਿਵੇਂ ਉਹ ਵਾਰ ਵਾਰ ਕਹਿੰਦੇ ਆ ਕਿ ਸਾਡੇ ਕੋਲ ਅਜੇ ਤਾਂ ਕੋਈ ਪ੍ਰੂਫ ਨਹੀਂ, ਇਹ ਕਹਿੰਦੇ ਅਸੀਂ ਪ੍ਰੂਫ ਦੇ ਤੇ, ਇਹੋ ਜਿਹੀਆਂ ਗੱਲਾਂ ਸਾਰਟ ਆਊਟ ਕੀਤੀਆਂ ਜਾ ਸਕਦੀਆਂ ਕਿ ਜੈਸੇ ਮਮਦੇ ਨੇ ਕੀਤਾ ਕਿ ਨਹੀਂ, ਉਹਨਾਂ ਨੇ ਡਿਨਾਈ ਕਰਤਾ ਕੈਟੇਗਰੀਕਲੀ ਕਿ ਸਾਡੇ ਵੱਲੋਂ ਅਟੈਕ ਨਹੀਂ ਹੋਇਆ। ਹੁਣ ਇਹ ਗੱਲਾਂ ਤੇ ਤੁਸੀਂ ਇੱਕ ਦੂਜੇ ਨਾਲ ਜਿਹੜੀ ਬੈਕਡੋਰ ਇਨਫੋਰਮੇਸ਼ਨ ਕੋਈ ਸਾਰੀ ਕਹੋ, ਜੈਸੇ ਮਮਦੇ ਦਾ ਅਟੈਕ ਹੋਇਆ ਉਹਨਾਂ ਨੇ ਪਹਿਲਾਂ, ਉਹਨਾਂ ਨੇ ਸਵਾਲ ਹੈ, ਸਵਾਲ ਹੈ, ਸਵਾਲ ਹੈ, ਇੱਕ ਮਿੰਟ, ਸਾਡਾ ਸਵਾਲ ਇਹ ਹੈਗਾ ਆ ਕਿ ਜੋ ਸਾਡੇ ਅਸਲੀ ਦੁਸ਼ਮਣ ਹੈਗੇ ਆ, ਅਸਲੀ ਦੁਸ਼ਮਣ ਹੈਗੇ ਆ ਜਿਸ ਕਰਕੇ ਸਾਰਾ ਕੁਝ ਹੋ ਰਿਹਾ, ਕਸ਼ਮੀਰ ਦਾ ਮਾਮਲਾ ਹੈ, ਸਾਡੇ ਅੰਦਰ ਜਿਹੜੀ ਇੰਨੀ ਹਫਰਤ, ਉੱਥੇ ਇੰਨੇ ਆਰਮੀ ਨੂੰ ਭੇਜ ਕੇ ਰੋਜ਼ ਸਾਡੇ ਜਵਾਨ ਮਾਰ ਰਹੇ, ਹੁਣ ਫਿਰ 5 ਜਿਹੜੇ ਆ ਕੱਲ ਉਹਨਾਂ ਦੇ ਸ਼ਹੀਦ ਹੋਏ ਆ, ਇਸ ਕਰਕੇ ਜੇ ਜਿਹੜੀ ਅੰਦਰੂਨੀ ਸਾਡੀ ਕਸ਼ਮੀਰ ਦੀ ਹਾਲਤ ਆ ਜਿੱਥੋਂ ਇਹ ਸਾਰਾ ਕੁਝ ਪਨ ਭਰਿਆ ਆ, ਉਹਨੂੰ ਕਿਉਂ ਨਹੀਂ ਅਸੀਂ ਸੁਧਾਰ ਪਾ ਰਹੇ? ਕਿਉਂ ਨਹੀਂ ਉਹਨੂੰ ਹੈਂਡਲ ਕਰ ਪਾ ਰਹੇ? ਲਾਸਟ ਕਮੈਂਟ ਤੁਹਾਡੇ ਤੇ ਚੰਚਲ ਮਨੋਜ ਸਿੰਘ ਜੀ, ਇਸ ਸਾਰੇ ਮੁੱਦੇ ਦੇ ਵਿਚ ਆਲੇ ਪਿਛਲੇ ਕੁਝ ਦਿਨਾਂ ਤੋਂ, ਠੀਕ ਹੈ ਬਹੁਤ ਵੱਡਾ ਮੁੱਦਾ ਹੈਗਾ ਟੈਰਰਿਜ਼ਮ ਦਾ, ਉਸ 'ਤੇ ਡਿਬੇਟ ਹੋਣੀ ਚਾਹੀਦੀ ਹੈ, ਪਰ ਸਾਡੀ ਡਿਬੇਟ ਹੈ ਜਿਹੜੀ ਟੈਰਰਿਜ਼ਮ ਤੋਂ ਹੋਣ ਦੀ ਬਜਾਏ ਅਸੀਂ ਹੋਰ ਡਿਬੇਟ ਵਿੱਚ ਪੈ ਕੇ ਹਾਂ ਜਿਹਦੇ ਵਿੱਚ ਸਾਡੇ ਹੋਰ ਮੁੱਦੇ ਆ, ਬੇਰੁਜ਼ਗਾਰੀ, ਭ੍ਰਿਸ਼ਟਾਚਾਰੀ, ਭੁੱਖਮਰੀ, ਗਰੀਬੀ, ਸਾਰੇ ਉਹ ਦੋਨਾਂ ਮੁਲਕਾਂ ਦੇ ਮੁੱਦੇ ਹੈਗੇ ਆ, ਉਹ ਵੀ ਕਿਤੇ ਨਾ ਕਿਤੇ ਪਾਸੇ ਹੋ ਕੇ ਆ, ਚਾਹੇ ਚੋਣ ਮਾਹੌਲ
जो साढ़े पत्रकार भाईचारा है जिन्होंने वो डिबेट लैके आनी है शायद उस डिबेट तो भी पासे हो गया। चंच मनोहर सिंह देखो जेड़ा मीडिया स्पेशली जेड़ा इलेक्ट्रॉनिक मीडिया जेड़ा टेलीविजन हैगन ये सारे एक NDTV नू छड़ के बाकी तकरीबन जेड़े ने वो जेड़ी डिबेट BJP नू सूट कर दी वो कर दें उन्हां दे इशू ही नहीं लोकां दी अनएम्पलॉयमेंट क्योंकि इन्ने अमीर घरां दे हैगे ने रिच TV भी तो वो मिडल क्लास तक ही देखे जाते हैं इंग्लिश दे TV उन्हां दे हिंदी वर्शन भी तो वो इस डिबेट नू BJP दे हक च ही रखन लई हुण असीं वी डिबेट करदे पए असीं असीं कहिंदे हक च गल करदे पए असीं ते कर रहे हां असीं ते विच रेफरेंस दे रहे हां मैं ते शुरू ही इत्थे कीती है वी मोदी दा जिहड़े 4 साल है उहदे चों फेल हो गया अनएम्पलॉयड नहीं आई ब्लैक मनी नहीं आया ये चीज़ां असीं कह रहे हां मोदी तो कुछ भी नहीं होया मोदी तो डीमोनाइजेशन करके इकोनमी नू स्लो करता उहदे नाल साडा जिहड़ा बड़ा नुकसान होया लोकां दीआं मौतां होईआं तो सारा कुछ असी तो कह रहे हैं अनएम्पलॉयमेंट भी नहीं कट्टी 2 करोड़ पोस्टा क्रिएट करनिया सी जॉब्स वो भी नहीं हुई हूँ लिया के अखीर तो इलेक्शन के नेड़े ये पहले क्यों नहीं किया गया जेड़े एयर स्ट्राइक्स होने किते ये पहले किते जाते एन लिया के मौका दे करके तो हूँ बाकी मुद्दों नू पिछे पाना ये उन्हां दा चलाकी है। मालवीय सिंह नोटबंदी फेल हो गया बुनियादी गल ते आईए KP जी बड़ी अच्छी डिस्कशन कर रहे ही डिबेट किया पुलवामा जैशे मुहम्मद ने आप क्या भी असी करवाया साडी एयरफोर्स ने उसे स्ट्राइक की उस तो बाद गिनतियां मिनतियां के चक्कर च करके असी असली मुद्दों तो भुल रहे हैं भरोसे गलबात की भरोसे च लैके गल कर लो कि भाई यह अंदरूनी सुरक्षा का मसला हैगा असी हजे गिनती मिनती चक्कर च ना पईए देश की जनता गुमराह ना करिए भरोसा लो इन्हों भरोसे च लो देश की जनता तो सवाल नहीं करूगी जो सारिया पार्टियां एक हो जाएगी जो सियासतदान सवाल करते फिर मीडिया ने भी सवाल पूछने पैंदे जनता भी सवाल पूछती है तुसी क्यों नहीं करते कट्ठे बह के कलाब च लै लो ना सारे नू जिद्दण अपोजिशन ने बड़ी अच्छी शुरुआत की थी भी सरकार दे असी नाल है सारे इस सारे टॉपिक दे उत्ते और सारे इशू ते उस तो बाद सर्वदली जिहड़ी ऑल पार्टी मीटिंग भी होई उस तो बाद जिहड़ी ये सारे एपीसोड खत्म होने तो बाद जिहड़ा ना एजेंडा बदल गया किसी ने ट्वीट करके कहता 30 मर गए किसी ने कहता 300 मर गए वो एक राजनीतिकरण हो गया दस नहीं सके विश्वास विच पूरी तरह लिया नहीं सके क्योंकि पहला जी सर्व पार्टी बैठक हुई सी बाहर निकले सी सरकार दे नाल है इन्हां दे बयान है इहदे मतलब तुसी उस जिहड़ी पोलिटिकल सैटलमेंट करनी है उस भरोसे दे विच आले तुसी आउट हो गए। नहीं मैनूं लगदा इह थोड़ा वेट कर लेना चाहिदा सी अपोजिशन नूं वेट कर लेना अपोजिशन नहीं पैना चाहिदा सी वेट तुहाडे अमित शाह नूं करना चाहिदा सीगा सारी दुनिया ने देख लिया लोग की चाहते हैं मान सिंह अंग तुहाडा बहुत धन्यवाद प्रसम अजीत सिंह तुहाडा बहुत धन्यवाद राजन अमरदीप तुहाडा बहुत धन्यवाद चंचा मनोहर सिंह तुहाडा बहुत धन्यवाद पुलवामा तो बालाकोट तक पिक्चर अजे बाकी हैगी है इस पिक्चर में की कुछ निकलता हैगा माफ करना यह पिक्चर शब्द वरतना पै रहा है क्योंकि पोलीटिकल पिक्चर बनाई जा रही है जेडे देश के जवान शहीद होए है उन्होंने शहादत से सियासी रोटियां सेकिया जा रही है जे देश के जवानों से सियासी रोटियां सेकिया जाएगियां तो यह मुल्क है तुहानू माफ़ नहीं करेगा चाहे उनके लिए जिम्मेवार मीडिया होवे सियासतदान होवे ते चाहे वह होण जिहड़े देश की सुरक्षा लिए खतरा है सवाल पाकिस्तान तो पूछा जाएगा गुआढ़ी मुल्क हैगा उन्होंने सरजमी से दहशतवाद को हुंगारा क्यों दिता जा रहा है सवाल उन्होंने कौमांतरी पद्धर दिया एजेंसियों भी पूछा जाएगा उन्होंने मुल्कों भी पूछा जाएगा जेडे इन्हों दोनों मुल्कों के विचाले यहोजा टकराव चाहते हैं कि आपका फायदा चाहते हैं सवाल सारा तो पूछा जाएगा इतिहास जवाब मंगेगा जरूर चाहे अज जो मर्जी ये बयान दई जाए बहुत धन्यवाद।